Like the video, subscribe to the channel and press the bell icon for latest video updates. समूह दर्शकों का निघा स्वागत है। आप सब जानते हो कि पिछले कुछ दिनों में भारत सरकार द्वारा खेती की उपज के वेच व्यापार और भंडारण संबंधी तीन कानून पास किए गए हैं, जिन्हों के संखेप में सिरलेख इंज हैं। फार्मर्स अग्रीमेंट एक्ट 2020 भाव किसानों द्वारा इकरारनामा अधिनियम 2020, फार्मर्स प्रोड्यूस ट्रेड एंड कॉमर्स एक्ट 2020 भाव खेती उपज वणज अते व्यापार अधिनियम 2020 अते एसेंशियल कमोडिटीज़ एक्ट 2020 भाव जरूरी वस्तां अधिनियम 2020। इन्हां तिन्हां कानूनों दे विचों पहले दो कानून नवे हन अते तीसरा कानून यानी कि एसेंशियल कमोडिटीज़ एक्ट 2020 एक सोध कानून है, जिसके द्वारा जरूरी वस्तां अधिनियम 1955 दे विच कुछ सोधां कीतियां गईयां हन। इन्हां तिन्हां कानूनों दे पास होण उपरंत भारत दे विच बहुत ही अजीब जही अते विरोधाभास वाली स्थिति उत्पन्न हो गई है, जिथे एक पासे सरकारां दा यह कहना है कि ये जो कानून हन ये किसान दी स्थिति नू बदल के एकदम स्वर्ग वाली बना देंगे, उत्थे ही किसानां अते आम लोगों का यह मत है कि ये कानून लागू होने उपरंत किसानां पास बचेगा ही कुछ नहीं। हुण जिथे भी किते कोई रस्मी या गैर रस्मी कट हुंदा है, यही विशा बहस का मुद्दा बन जाता है। अज स्टूडियो दे विच असीं इन्हां दो एक्सट्रीम्स दे विचली सच्चाई नूं कोखण दी कोशिश करांगे। मेरे नाल विचार विमर्श लई मौजूद हन डॉक्टर दलजीत सिंह एडवोकेट, साबका डायरैक्टर दूरदर्शन केंद्र जलंधर, अते मैं हाँ तुहाडी मेज़बान करुणाजीत कौर एडवोकेट। अज दा प्रोग्राम शुरू करन तो पहला मैं अपने दर्शकों दे नाल इह जानकारी सांझा करनी चाहनी हाँ कि इह तिन्हां कानूनां दे अंदर छुपी हुई सच्चाई नूं उलीकण दे लई इक वीडियो काफ़ी नहीं है, इस करके असीं अलग अलग भागां दे विच वीडियोज़ बना के तुहाडे सामने हाज़र होवांगे। शुरू करदे हाँ अज दा प्रोग्राम। डॉक्टर साहब तुहाडा बहुत बहुत स्वागत है जी। मेहरबानी। जिदा कि मैं पहले भी अपने इंट्रोडक्शन दे विच इह दस्या है कि अज इन्हां तिन्हां कानूनां नूं लैके समाज दे विच बहुत ही एक विरोधाभास वाली स्थिति उत्पन्न हो गई है। सरकार दा इह कहना है कि इह जो कानून हन इह बहुत ही वधिया कानून हन, मगर जिहड़े आम लोग हन ते किसान हन उन्हां दा इह कहना है कि इह बहुत विनाशकारी हन। तुहाडी इस बारे की राय है? देखो जी, इह कानून खेती उपजां बारे है जी, और खेती उपज के नाल किसान का संबंध आ जाता जी, और दूसरा खेती उपज की खरीद बारे है जी, ते अगे व्यापार बारे है जी, ते इहदे विच फिर दूसरी धिर जिहड़ी शामिल हो जाती है वह व्यापारी शामिल हो जाती है जी। इस करके इन्हां तिन्हां कानूनों दे विच जिहड़ियां दो धिरां शामिल आ वह किसान ते व्यापारी है, ते इन्हां तिन्हां कानूनों दे विच इन्हां दी जिहड़ी इन्हां विच छुपी सच्चाई आ कि की इह कानून किसान दे हिती आ जां विरोधी आ, इन्हूं जानने लई थोड़ा जिहा पहला यह समझण दी लोड़ होगी कि किसान दा ते व्यापारी दा आपसी रिश्ता की है जी। दूसरा यह समझण दी लोड़ पऊगी कि किसान दा ते व्यापारी दी दोहां दी जिहड़ी स्थिति है वह की है जी, और तीसरी यह गल जानण दी लोड़ पऊगी कि जिहड़े किसान दा जिहड़ा व्यापारी आ इहदे जिहड़े आपसी रिश्ते आ इन्हां दा इतिहास की है जी, ते जिन्ना चिर असीं इह तिन्ना जिहड़े बिंदु हैगे आ इन्हां दे उपर विस्तृत जानकारी हासिल नहीं कर लैंदे, उन्ना चिर सानूं कानूनां विचली जिहड़ी सच्चाई आ कि की इह कानून किसान पक्षी आ जां किसान विरोधी आ इहदे बारे फिर ज़्यादा समझ आउणी मुश्किल आ। इस करके असीं गल इत्थों शुरू करदे आ कि पहला इह शुरू करदे आ कि जिहड़ी किसान दी ते मुकाबले दे विच जिहड़ी मतलब जिहड़ा जिहड़ा व्यापारी दे मुकाबले च किसान दी स्थिति की है जी। इह कुदरती गल आ कि ये दोहां जिहड़े जिहड़े किसान जिथों तक किसान दी तां व्यापारी दी गल आ इहदे विच जिहड़े आपसी रिश्ता आ ये मतलब जिहड़ा हैगा चीज़ां दे आदान प्रदान दा रिश्ता आ, किसान ने पैदा करनी है ते व्यापारी ने खरीदनी है, ते दोहां दा किसान दा और व्यापारी दा दोहां दा इहदे विच जिहड़ा लाभ आ उह शामिल आ जी। इहदे विच थोड़ी जी इह वक्खरी गल आ कि जिहड़ा किसान दा लाभ आ उह व्यापारी दा नुकसान आ, ਜਿਹੜਾ ਵਪਾਰੀ ਦਾ ਲਾਭ ਆ ਉਹ ਕਿਸਾਨ ਦਾ ਨੁਕਸਾਨ ਹੈ। ਇਸ ਕਰਕੇ ਦੋਹਾਂ ਵਿੱਚ ਮੁਕਾਬਲਾ ਆ ਕਿ ਕਿਹਨੇ ਵੱਧ ਤੋਂ ਵੱਧ ਲਾਭ ਲੈਣਾ, ਅਤੇ ਇਸ ਲਾਭ ਲੈਣ ਦੀ ਸਥਿਤੀ ਲਈ ਇਹ ਸਾਨੂੰ ਸਮਝਣ ਦੀ ਲੋੜ ਆ ਕਿ ਇਹ ਜਿਸਲੇ ਇਹਨਾਂ ਦੋਹਾਂ ਦਾ ਮੁਕਾਬਲਾ ਹੋਣਾ ਅਤੇ ਉਹਦੇ ਵਿੱਚ ਕਿਸਾਨ ਕਿੱਥੇ ਖੜਾ ਅਤੇ ਵਪਾਰੀ ਕਿੱਥੇ ਖੜਾ। ਜਿੱਥੋਂ ਤੱਕ ਕਿਸਾਨ ਦੀ ਗੱਲ ਆ
मुकाबले दे विच किसान दे व्यापारी दे मुकाबले दी गल आ, उहदे विच पहली गल जिहड़ी देखण वाली आ जांदी है कि दोहां दे विच मुकाबला करन दी ताकत किन्नी है। हुण इह क्योंकि खरीद विच दी गल आ, लाभ दी गल आ, पैसा इहदे विच शामिल आ, इस करके इह देखण वाली गल आ कि इहदे विच जिहड़ी ताकत आ दोहां दी, जिहदा मुकाबला होणा उह पैसे दी ताकत दा मुकाबला होणा। ਇੱਥੋਂ ਦੇਖਣ ਦੀ ਲੋੜ ਆ ਕਿ ਪੈਸੇ ਦੇ ਪੱਖੋਂ ਦੋਹਾਂ ਦੀ ਪੋਜੀਸ਼ਨ ਕੀ ਆ। ਉਹ ਬੜਾ ਸਪਸ਼ਟ ਆ ਕਿ ਕਿਸਾਨ ਦੀ ਜਿਹੜੀ ਪੋਜੀਸ਼ਨ ਹੈਗੀ ਆ, ਕਿਸਾਨ ਦੀ ਜਿਹੜੀ ਸਥਿਤੀ ਹੈਗੀ ਆ, ਉਹ ਵਪਾਰੀ ਦੇ ਸਾਹਮਣੇ ਤੇ ਬਹੁਤ ਕਮਜ਼ੋਰ ਆ ਜੀ। ਕਿਉਂਕਿ ਵਪਾਰੀ ਦਾ ਤਾਂ ਕਾਰੋਬਾਰ ਹੀ ਸਾਰਾ ਪੈਸੇ ਤੇ ਚੱਲਦਾ ਜੀ, ਤੇ ਕਿਸਾਨ ਦੇ ਵਿੱਚ ਇੱਕ ਕਿਸਾਨ ਕੋਲ ਬਾਕੀ ਸਭ ਕੁਛ ਹੁੰਦਾ, ਇੱਕ ਪੈਸਾ ਨਹੀਂ ਹੁੰਦਾ ਜੀ। ਤੇ ਇਸ ਕਰਕੇ ਜਿਸ ਵੇਲੇ ਪੈਸੇ ਦੀ ਗੱਲ ਆ ਜਾਂਦੀ ਆ ਵਪਾਰੀ ਦੇ ਸਾਹਮਣੇ, ਇਸ ਕਰਕੇ ਕਿਸਾਨ ਉਹਦੇ ਸਾਹਮਣੇ ਕਮਜ਼ੋਰ ਪੈ ਜਾਂਦਾ ਜੀ। ਦੂਸਰੀ ਗੱਲ ਹੁੰਦੀ ਆ ਕਿ ਪੋਜੀਸ਼ਨ ਦੀ, ਜਿਹਨੂੰ ਪੰਜਾਬੀ 'ਚ ਪੈਂਤੜਾ ਆਪਾਂ ਕਹਿੰਦੇ ਹਾਂ। ਲੜਾਈ ਦੇ ਵਿੱਚ ਮੁਕਾਬਲੇ ਦੇ ਵਿੱਚ ਤਾਕਤ ਇੰਨੀ ਜਿਹੜੀ ਹੈਗੀ ਆ ਉਹ ਪ੍ਰਭਾਵ ਨਹੀਂ ਰੱਖਦੀ ਜਿੰਨਾ ਪੈਂਤੜਾ ਪ੍ਰਭਾਵ ਰੱਖਦਾ। ਜਿਵੇਂ ਕਿ ਜਿੱਦਾਂ ਬੇਸ਼ੱਕ ਦੋਹੇ ਹੀ ਇੱਕੋ ਜਿਹੇ ਤਕੜੇ ਬੰਦੇ ਆ, ਦੋਹਾਂ ਨੂੰ ਅਸੀਂ ਮੁਕਾਬਲਾ ਇੱਕ ਦੂਜੇ ਦਾ ਕਰਨ ਲਈ ਇੱਕ ਦੂਜੇ 'ਤੇ ਵਾਰ ਕਰਨੀ, ਹਮਲਾ ਕਰਨ ਲਈ ਇੱਕ ਇੱਕ ਇੱਟ ਫੜਾ ਦਿੰਦੇ ਹਾਂ, ਲੇਕਿਨ ਇੱਕ ਕੋਠੇ 'ਤੇ ਚੜ੍ਹ ਜਾਂਦਾ, ਇੱਕ ਥੱਲੇ ਖੜਾ। ਭਾਵੇਂ ਦੋਹਾਂ ਦੀ ਸ਼ਕਤੀ ਬਰਾਬਰ ਆ, ਲੇਕਿਨ ਕਿਉਂਕਿ ਪੈਂਤੜਾ ਵੱਖਰਾ ਵੱਖਰਾ ਆ, ਇਸ ਕਰਕੇ ਦੋਹਾਂ ਦੀ ਤਾਕਤ ਜਿਹੜੀ ਆ ਉਹ ਵੱਖਰੀ ਵੱਖਰੀ ਹੋ ਜਾਂਦੀ। ਤੇ ਇੱਦਾਂ ਜੇ ਪੈਂਤੜੇ ਤੋਂ ਦੇਖਿਆ ਜਾਵੇ ਤਾਂ ਜਿਹੜਾ ਫਿਰ ਕਿਸਾਨ ਆ ਫਿਰ ਕਮਜ਼ੋਰ ਹੋ ਜਾਂਦਾ, ਕਿਉਂਕਿ ਕਿਸਾਨ ਦਾ ਕਿਸਾਨੀ ਕਰਨੀ ਮਜ਼ਬੂਰੀ ਆ, ਕਿਸਾਨੀ ਤੋਂ ਬਗੈਰ ਹੋਰ ਕੁਛ ਕਰ ਨਹੀਂ ਸਕਦਾ। ਤੇ ਜਿਸ ਵੇਲੇ ਉਹਨੇ ਉਪਜ ਪੈਦਾ ਕਰ ਲਈ, ਉਹ ਇੱਦਾਂ ਦੀ ਸਥਿਤੀ 'ਚ ਹੁੰਦਾ ਕਿ ਉਹਨੂੰ ਜੋ ਮਰਜ਼ੀ ਹੋ ਜਾਵੇ ਉਹਨੂੰ ਉਹਦੇ ਉਹਦੀ ਵੇਚਣੀ ਜ਼ਰੂਰੀ ਹੁੰਦੀ ਹੈ, ਕਿਉਂਕਿ ਉਹਦੇ ਘਰ ਦੇ ਖਰਚੇ ਚਲਾਉਣੇ ਹੁੰਦੇ, ਉਹਨੇ ਅਗਲੀ ਫਸਲ ਬੀਜਣੀ ਹੁੰਦੀ ਆ, ਪੁਰਾਣਾ ਆਧਾਰ ਲਿਆ ਹੁੰਦਾ, ਔਰ ਕਈ ਇੱਦਾਂ ਦੀਆਂ ਹੋਰ ਕੋਈ ਪੇਮੈਂਟਾਂ ਹੁੰਦੀਆਂ ਜਿਹਦੇ ਕਰਕੇ ਉਹ ਆਪਣੀ ਫਸਲ ਜ਼ਿਆਦਾ ਰੋਕ ਨਹੀਂ ਸਕਦਾ। ਔਰ ਦੂਸਰੀ ਗੱਲ ਹੈ ਕਿ ਕਿਸਾਨੀ ਤੋਂ ਬਗੈਰ ਉਹਦਾ ਕੋਈ ਹੋਰ ਚਾਰਾ ਨਹੀਂ ਹੁੰਦਾ, ਉਹਨੇ ਆਪਣੀ ਰੋਜ਼ੀ ਰੋਟੀ ਚਲਾਉਣੀ ਆ, ਆਪਣਾ ਘਰ ਚਲਾਉਣਾ। ਤੇ ਇਸ ਕਰਕੇ ਨਾ ਤਾਂ ਉਹ ਕਿਸਾਨੀ ਛੱਡ ਸਕਦਾ ਜੀ, ਤੇ ਨਾ ਉਹ ਫਸਲ ਪੈਦਾ ਕਰ ਲਈ ਤਾਂ ਉਹਨੂੰ ਜ਼ਿਆਦਾ ਉਹਦੀ ਉਡੀਕ ਕਰ ਸਕਦਾ ਜੀ। ਲੇਕਿਨ ਇਹਦੇ ਬਰਾਬਰ ਤੇ ਜਿਹੜਾ ਵਪਾਰੀ ਆ ਉਹਦੇ ਲਈ ਕੋਈ ਇੱਦਾਂ ਦੀ ਮਜ਼ਬੂਰੀ ਨਹੀਂ, ਉਹਦੇ ਕੋਲ ਆਪਣੀ ਪੂੰਜੀ ਹੈਗੀ ਆ, ਉਹਨੇ ਇੱਧਰ ਪੂੰਜੀ ਲਾਉਣੀ ਆ, ਉੱਥੋਂ ਜਿਹੜਾ ਕੋਈ ਫਾਇਦਾ ਖੱਟਣਾ ਹੈ ਅਤੇ ਉਹਨੇ ਆਪਣਾ ਆਪਣਾ ਜਿਹੜਾ ਵਪਾਰ 'ਚ ਲਾਉਣਾ ਹੈ। ਇੱਧਰ ਉਹ ਆਪਣਾ ਪੈਸਾ ਨਾ ਵੀ ਲਾਊਗਾ, ਪੈਸਾ ਉਹਦੇ ਕੋਲ ਆ ਕਿਸੇ ਹੋਰ ਵਪਾਰ 'ਚ ਲਾ ਲੂਗਾ, ਤੇ ਉਹ ਆਪਣਾ ਜਿਹੜਾ ਤੋਰੀ ਫੁਲਕਾ ਹੈ ਉਹ ਚਲਾ ਲੂਗਾ। ਅਤੇ ਇਸ ਕਰਕੇ ਕਿਸਾਨ ਨੂੰ ਕਿਸਾਨੀ ਕਰਨੀ ਅਤੇ ਆਪਣੀ ਉਪਜ ਵੇਚਣੀ ਉਹਦੀ ਮਜ਼ਬੂਰੀ ਆ, ਜਿਹੜਾ ਵਪਾਰੀ ਆ ਉਹਨੂੰ ਉਹਦੇ ਲਈ ਉਹਦੀ ਉਪਜ ਖਰੀਦਣੀ ਕੋਈ ਮਜ਼ਬੂਰੀ ਨਹੀਂ ਗੀ। ਅਤੇ ਇੱਥੇ ਵੀ ਜਿਹੜਾ ਕਿਸਾਨ ਹੈ ਕਿਉਂਕਿ ਮਜ਼ਬੂਰੀ ਆ ਪਈ, ਇਸ ਕਰਕੇ ਕਿਸਾਨ ਇੱਥੇ ਵੀ ਉਹਦੇ ਸਾਹਮਣੇ ਕਮਜ਼ੋਰ ਹੋ ਗਿਆ। ਤਾਂ ਕੁੱਲ ਮਿਲਾ ਕੇ ਜਿਹੜੀ ਕਿਸਾਨ ਜੇ ਵਪਾਰੀ ਦੇ ਬਰਾਬਰ ਤੇ ਜਿਹੜੀ ਕਿਸਾਨ ਦੀ ਸਥਿਤੀ ਵੀ ਕਮਜ਼ੋਰ ਆ ਅਤੇ ਉਹਦਾ ਬਲ ਵੀ ਕਮਜ਼ੋਰ ਆ, ਉਹਦੀ ਤਾਕਤ ਵੀ ਕਮਜ਼ੋਰ ਆ। ਇਸ ਕਰਕੇ ਜਿਸਲੇ ਵੀ ਕਿਸਾਨ ਦਾ ਤਾਂ ਵਿਚਾਰ ਜਿਹੜਾ ਵਪਾਰੀ ਦਾ ਆਪਸੀ ਬਾਰਗੇਨਿੰਗ ਹੋਊਗੀ, ਸੌਦੇਬਾਜ਼ੀ ਹੋਊਗੀ, ਆਪਸੀ ਡੀਲਿੰਗ ਹੋਊਗੀ, ਅਤੇ ਉੱਥੇ ਕੁਦਰਤੀ ਤੌਰ 'ਤੇ ਕਿਸਾਨ ਇੱਦਾਂ ਦੀ ਪੋਜੀਸ਼ਨ 'ਚ ਆ ਕਿ ਵਪਾਰੀ ਤੋਂ ਮਾਰ ਖਾਂਦੇ ਜੀ। ਤੁਸੀਂ ਬਿਲਕੁਲ ਸਹੀ ਕਿਹਾ ਕਿ ਇਹ ਉਹਨਾਂ ਦੀ ਆਪਸੀ ਡੀਲਿੰਗ ਤੋਂ ਪਹਿਲਾਂ ਹੀ ਜਿਹੜੀ ਫਾਰਮਰ ਦੀ ਕਿਸਾਨ ਦੀ ਸਥਿਤੀ ਹੈਗੀ ਹੈ ਅਤੇ ਉਹਦਾ ਪੈਂਤੜਾ ਹੈਗਾ ਉਹ ਕਾਫੀ ਕਮਜ਼ੋਰ ਹੈ। ਮੈਂ ਚਾਹੂੰਗੀ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਇਹ ਦੱਸੋ ਕਿ ਇਹ ਜਿਹੜੀ ਉਹਦੀ ਸਥਿਤੀ ਔਰ ਪੈਂਤੜਾ ਹੈ ਇਹ ਸ਼ੁਰੂ ਤੋਂ ਹੀ ਇੱਦਾਂ ਕਮਜ਼ੋਰ ਰਿਹਾ ਹੈ ਕਿ ਅੱਜ ਦੇ ਕੁਝ ਹਾਲਾਤ ਇੱਦਾਂ ਦੇ ਬਣੇ ਹਨ ਕਿ ਉਹ ਅਜਿਹਾ ਹੋ ਗਿਆ? ਹਾਂ, ਇਹਦੇ ਲਈ ਜਾਣਨ ਲਈ ਥੋੜ੍ਹਾ ਜਿਹਾ ਸਾਨੂੰ ਜਿਹੜਾ ਇਹਨਾਂ ਦੇ ਰਿਸ਼ਤਿਆਂ ਦਾ ਇਤਿਹਾਸ ਆ ਉਹਦੇ ਵਿੱਚ ਜਾਣ ਦੀ ਲੋੜ ਪਊਗੀ। ਇਹ ਪਹਿਲਾਂ ਤਾਂ ਜਦੋਂ ਕਿਸਾਨੀ ਸੀ, ਕਿਸਾਨੀ ਆਪ ਕਿਸਾਨ ਆਪਣੇ ਜੋਗੀ ਆਪ ਪੈਦਾ ਕਰ ਲੈਂਦਾ ਸੀ, ਜਾਂ ਜਿੰਨੀ ਕੁ ਉਹਦੀ ਉਪਜ ਜਿਹੜੀ ਉਹ ਤੋਂ ਲੋੜ ਤੋਂ ਵੱਧ ਹੁੰਦੀ ਸੀ, ਉਹ ਜਿਹਨੂੰ ਵਟਾਂਦਰਾ ਆਪਾਂ ਕਹਿੰਦੇ ਹਾਂ, ਵਟਾਂਦਰੇ ਨਾਲ ਜਿਹਨੂੰ ਜਿਹੜੀ ਕੋਈ ਕਿਸਾਨ ਨੂੰ ਚੀਜ਼ ਹੁੰਦੀ ਸੀ ਉਹ ਦੂਜੇ ਬੰਦੇ ਤੋਂ ਲੈ ਲੈਂਦਾ ਸੀ, ਜਿਹਨੂੰ ਕੋਈ ਅਨਾਜ ਦੀ ਲੋੜ ਹੁੰਦੀ ਸੀ ਉਹਨੂੰ ਦੇ ਦਿੰਦਾ। ਅਤੇ ਜਦੋਂ ਤੋਂ ਕਿਸਾਨ ਨੇ ਆਪਣੀ ਲੋੜ ਤੋਂ ਜ਼ਿਆਦਾ ਅਨਾਜ ਪੈਦਾ ਕਰਨਾ ਸ਼ੁਰੂ ਕੀਤਾ ਔਰ ਅਨਾਜ ਦਾ ਵਪਾਰ ਹੋਣਾ ਸ਼ੁਰੂ ਹੋ ਗਿਆ ਕਿ ਵਪਾਰੀ ਉਹਨੂੰ ਖਰੀਦ ਕੇ ਜਿੱਥੇ ਹੋਰ ਥਾਂ ਦੂਜੀ ਥਾਂ ਜਾ ਕੇ ਵੇਚ ਦਿੰਦਾ ਸੀ, ਉਦੋਂ ਤੋਂ ਹੀ ਪਹਿਲੇ ਦਿਨ ਤੋਂ ਹੀ ਜੀ ਜਦੋਂ ਕਿਸਾਨ ਤੇ ਵਪਾਰੀ ਇੱਕ ਦੂਜੇ ਦੇ ਸੰਪਰਕ ਵਿੱਚ ਆਏ ਆ, ਇਹ ਸਥਿਤੀ ਉਦਣ ਤੋਂ ਹੀ ਇੱਦਾਂ ਦੀ। ਠੀਕ ਹੈ ਜੀ। ਔਰ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ, ਕਿਉਂਕਿ ਜਿਹੜਾ ਕਿਸਾਨ ਆ ਇੰਨੇ ਉਪਜ ਪੈਦਾ ਕਰਕੇ ਆਪਣਾ ਲਾਭ ਕੱਟਣਾ ਜੀ, ਜਿਹੜਾ ਵਪਾਰੀ ਆ ਉਹ ਕੁਛ ਨਹੀਂ ਕਰਨਾ ਜੀ, ਉਹ ਆਪਣੇ ਆਰਾਮ ਨਾਲ ਕਮਰੇ 'ਚ ਬੈਠਾ, ਜਿਹੜਾ ਸਰਦੀਆਂ 'ਚ ਗਰਮ ਆ ਤਾਂ ਗਰਮੀਆਂ 'ਚ ਠੰਡਾ, ਨਾ ਉਹ ਕਿਤੇ ਆਉਣਾ ਨਾ ਕਿਤੇ ਜਾਣਾ, ਉਹਨੇ ਬੈਠੇ ਬਿਠਾਏ ਸਿਰਫ ਆਪਣੀ ਪੂੰਜੀ ਦੇ ਸਿਰ 'ਤੇ ਆਪਣਾ ਮੁਨਾਫਾ ਕੱਟਣਾ। ਅਤੇ ਉਹ ਮੁਨਾਫਾ ਖੱਟਣ ਲਈ ਪੂੰਜੀ ਤਾਂ ਜੇ ਤੁਸੀਂ ਲਾ ਕੇ ਖੱਟਿਆ ਤਾਂ 5% 10% ਹੋਊਗਾ, ਉਹਦੇ ਨਾਲ ਜਿਹੜਾ ਵਪਾਰੀ ਆ, ਨੋਰਮਲੀ ਕੋਈ ਵੀ ਵਪਾਰੀ ਆ ਉਹਦਾ ਜਿੰਨਾ ਮਰਜ਼ੀ ਲਾਭ ਹੋ ਜਾਵੇ, ਇਹ ਵਪਾਰ ਜਿਹੜਾ ਕੀਤਾ ਹੀ ਇੱਦਾਂ ਦਾ ਕਿ ਉਹਦੇ ਵਿੱਚ ਉਹਦੀ ਤਸੱਲੀ ਨਹੀਂ ਹੁੰਦੀ, ਉਹ ਚਾਹੁੰਦਾ ਕਿ ਮੈਨੂੰ ਵੱਧ ਤੋਂ ਵੱਧ ਇਹਦਾ ਜਿਹੜਾ ਪ੍ਰੋਫਿਟ ਹੋਵੇ ਮੈਨੂੰ ਉਹਦਾ ਲਾਭ ਮਿਲੇ, ਅਤੇ ਉਹਦੇ ਲਈ ਵੀ ਉਹ ਹਰ ਤਰੀਕਾ ਵਰਤਦਾ। ਉਹਦੇ ਲਈ ਫਿਰ ਇਹ ਨਹੀਂ ਕਰਦਾ ਵੀ ਖਰੀਦ ਕੇ ਦਾ ਜਿੰਨੇ ਦੀ ਖਰੀਦ ਲਈ ਉਹਦੇ ਉੱਪਰ ਆਪਣਾ ਲਾਭ ਲੈ ਕੇ ਅੱਗੇ ਵੇਚਦਾ, ਉਹਦੇ ਲਈ ਹਰ ਤਰੀਕੇ ਕਰਦਾ ਕਿ ਵੀ ਜਿਹਦੇ ਨਾਲ ਵਪਾਰੀ ਤੋਂ ਘੱਟ ਕੀਮਤ 'ਤੇ ਲਈ ਜਾਵੇ, ਔਰ ਵਪਾਰੀ ਦਾ ਵੱਖ ਵੱਖ ਤਰੀਕੇ ਦੇ ਨਾਲ ਜਿੰਨਾ ਵੀ ਕਿਸਾਨ ਦਾ ਜਿੰਨਾ ਵੀ ਵੱਖ ਵੱਖ ਤਰੀਕੇ ਨਾਲ ਉਹਦੀ ਲੁੱਟ ਸੁੱਟ ਹੋ ਸਕੇ, ਸ਼ੋਸ਼ਣ ਹੋ ਸਕੇ, ਉਹ ਕਰਕੇ ਤਾਂ ਕਿ ਉਹਦਾ ਵਪਾਰ ਵੱਧ ਸਕੇ। ਤਾਂ ਇੱਦਾਂ ਦੀ ਜਿਹੜੀ ਕਿਸਾਨ ਦੀ ਲੁੱਟ ਸੁੱਟ ਆ, ਇਹ ਜਿੱਦਣ ਤੋਂ ਵਪਾਰੀ ਦਾ ਕਿਸਾਨ ਦਾ ਰਿਸ਼ਤਾ ਬਣਿਆ ਇਹ ਉਦਣ ਤੋਂ ਹੀ
ਜਿਹੜੀ ਸ਼ੁਰੂ ਹੈ ਜੀ, ਔਰ ਮਤਲਬ ਉਹਦੇ ਵਿੱਚ ਜਿਸਲੇ ਲੁੱਟ ਸੁੱਟ ਦੀ ਗੱਲ ਸ਼ੁਰੂ ਹੋ ਜਾਂਦੀ ਆ ਤੇ ਕਿਸਾਨ ਮਤਲਬ ਜਿਹੜਾ ਹਮੇਸ਼ਾ ਹੀ ਉਹਦੀ ਜਿਹੜੀ ਕੀ ਆ ਜਿਹੜੀ ਉਹਦੇ ਸ਼ੋਸ਼ਣ ਦਾ ਤੇ ਲੁੱਟ ਖਸੁੱਟ ਦਾ ਜਿਹੜਾ ਸ਼ਿਕਾਰ ਹਮੇਸ਼ਾ ਤੋਂ ਰਿਹਾ ਹੈ। ਤੇ ਡਾਕਟਰ ਸਾਹਿਬ, ਪੁਰਾਣੇ ਸਮੇਂ ਦੇ ਵਿੱਚ ਵੀ ਤੁਸੀਂ ਜਿੱਦਾਂ ਕਿ ਦੱਸਿਆ ਹੈ ਕਿ ਲੁੱਟ ਖਸੁੱਟ ਕਿਸਾਨ ਦੀ ਹਮੇਸ਼ਾ ਹੁੰਦੀ ਰਹੀ ਹੈ ਵਪਾਰੀ ਦੇ ਹੱਥੋਂ, ਤੇ ਸਾਨੂੰ ਥੋੜਾ ਦੱਸੋ ਕਿ ਕੀ ਇਹਦੇ ਉੱਤੇ ਸਟੇਟ ਦੁਆਰਾ, ਸਰਕਾਰਾਂ ਦੁਆਰਾ, ਮੌਕੇ ਦੀਆਂ ਸਰਕਾਰਾਂ ਦੁਆਰਾ ਕਦੀ ਕੋਈ ਕਾਨੂੰਨ ਬਣਾਏ ਗਏ ਸੀ ਇਹਨੂੰ ਕਾਬੂ ਕਰਨ ਦੇ ਲਈ? ਇਹ ਤੋਂ ਪਹਿਲਾਂ ਕਿ ਅਸੀਂ ਕਾਨੂੰਨ ਦੀ ਗੱਲ ਕਰੀਏ, ਇਹ ਮੇਰਾ ਖਿਆਲ ਥੋੜਾ ਦਰਸ਼ਕਾਂ ਦੀ ਜਾਣਕਾਰੀ ਹੈ ਤੇ ਵਧੀਆ ਹੋਏਗਾ ਦੱਸਣਾ ਕਿ ਉਹ ਲੁੱਟ ਖਸੁੱਟ ਹੁੰਦੀ ਕਿੱਦਾਂ ਸੀ। ਜੀ ਜ਼ਰੂਰ। ਉਹਦੇ ਵਿੱਚ ਕੀ ਸੀਗਾ ਕਿ ਪਹਿਲੀ ਗੱਲ ਤਾਂ ਇਹ ਸੀਗੀ ਕਿ ਜਿਹੜਾ ਕਿਸਾਨ ਸੀ ਉਹਨੂੰ ਉਹਦੀ ਫਸਲ ਦਾ ਵਾਜਬ ਮੁੱਲ ਨਹੀਂ ਮਿਲਦਾ ਸੀ ਜੀ। ਦੂਸਰੀ ਗੱਲ ਕਿ ਜੇ ਉਹਦਾ ਮੁੱਲ ਜਿੰਨਾ ਵੀ ਮਿਲਦਾ ਸੀ ਜੀ, ਕਿਉਂਕਿ ਜਿਹੜਾ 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 ਵਪਾਰੀ ਆ ਉਹ ਵਧੀਆ ਪੋਜੀਸ਼ਨ 'ਚ ਆ, ਕਿਸਾਨ ਨੇ ਫਸਲ ਆਪਣੀ ਵੇਚਣੀ ਵੇਚਣੀ ਆ, ਉਹ ਥੋੜ੍ਹੀ ਜਿਹੀ ਬਾਰਗੇਨਿੰਗ ਕਰੂਗਾ, ਸੌਦੇਬਾਜ਼ੀ ਕਰੂਗਾ। ਜਿਸਲੇ ਉਹਨੂੰ ਗੱਲ ਅੜਦੀ ਦੀ ਸੀ ਤਾਂ ਉਹਨੂੰ ਹੋਊਗਾ ਚਲੋ ਯਾਰ ਜਿੰਨੇ ਮਿਲਦੇ ਆ ਉਹਨੇ ਲੈ ਕੇ ਤਾਂ ਆਪਣਾ ਚਲੋ, ਕਿਉਂਕਿ ਗਾਂਹ ਵੀ ਕੰਮ ਚਲਾਉਣਾ। ਇੱਥੇ ਕਿਸਾਨ ਦਾ ਜਿਹੜਾ ਵਪਾਰੀ ਦਾ ਹੱਥ ਉੱਪਰ ਹੋ ਜਾਂਦਾ ਸੀ, ਇੱਕ ਤਾਂ ਇੱਥੇ ਕੀਮਤ ਉਹਦੀ ਡਿੱਗ ਜਾਂਦੀ। ਠੀਕ ਹੈ ਜੀ। ਦੂਸਰੀ ਗੱਲ ਜਿਹੜੀ ਕੀਮਤ ਤੈਅ ਵੀ ਹੋ ਗਈ ਉਹ ਉਹਨੂੰ ਕਦੀ ਮੌਕੇ ਸਿਰ ਪੈਸੇ ਨਹੀਂ ਮੁੱਕ ਮਿਲੇ ਸੀਗੇ। ਠੀਕ ਹੈ ਜੀ। ਠੀਕ ਹੈ ਨਾ, ਜੇ ਬਾਜੀ ਦਾ ਅੱਜ ਫਸਲ ਅੱਜ ਲੈ ਲਈ ਉਹਦੀ ਜਿਹੜੀ ਅਦਾਇਗੀ ਹੈਗੀ ਆ ਉਹ ਨਾਲ ਦੀ ਨਾਲ ਨਹੀਂ ਹੁੰਦੀ ਸੀ। ਜਿਹੜਾ ਵਪਾਰੀ ਸੀ ਆਪਣੀ ਮਰਜ਼ੀ ਨਾਲ ਅਦਾਇਗੀ ਕਰਦਾ ਸੀਗਾ। ਤੀਜੀ ਗੱਲ, ਜਦੋਂ ਅਦਾਇਗੀ ਹੁੰਦੀ ਵੀ ਸੀਗੀ ਉਹ ਕੈਸ਼ ਨਹੀਂ ਕਰਦਾ ਸੀ, ਨਕਦੀ ਨਹੀਂ ਕਰਦਾ ਸੀਗਾ। ਉਹ ਫਿਰ ਉਹਨੂੰ ਉਹ ਜਿਹੜਾ ਕਿਸਾਨ ਸੀ ਵਿਚਾਰਾ ਉਹ ਵਪਾਰੀ ਦੇ ਮਗਰ ਫਿਰਦਾ ਰਹਿੰਦਾ ਸੀਗਾ, ਫਿਰ ਉਹਨੂੰ ਕਹਿਣਾ ਵੀ ਤੂੰ ਚਾਹੀਦਾ ਕੀ ਆ, ਉਹਨੂੰ ਕਹਿਣਾ ਜੀ ਮੈਂ ਆਪਣੀ ਖਾਦ ਖਰੀਦਣੀ ਆ, ਉਹਨੂੰ ਕਹਿਣਾ ਚੱਲ ਤੈਨੂੰ ਮੈਂ ਖਾਦ ਚੁਕਾ ਦਿੰਦਾ। ਜਿੱਥੋਂ ਖਾਦ ਚੁਕਾਉਣੀ ਆ ਉਹਦੇ ਨਾਲ ਫਿਰ ਉਹਦਾ ਅੱਟੀ ਸੱਟੀ ਆ ਜੀ, ਉਹ ਮਾੜੀ ਤੋਂ ਮਾੜੀ ਖਾਦ ਚੁਕਾਉਣੀ ਆ ਤੇ ਵਧੀਆ ਤੋਂ ਵਧੀਆ ਉਹਦੇ ਪੈਸੇ ਲੈਣੇ ਆ। ਫਿਰ ਕਿਸਾਨ ਨੂੰ ਲੋੜ ਆ ਜੀ ਮੈਂ ਕੋਈ ਆਪਣਾ ਜਿਹੜਾ ਕਰਿਆਨਾ ਖਰੀਦਣਾ, ਉਹ ਵੀ ਮੇਰਾ ਘਰ ਨਹੀਂ ਚੱਲਦਾ, ਉਹਨੂੰ ਕਹਿਣਾ ਚੱਲ ਮੈਂ ਤੈਨੂੰ ਕਰਿਆਨਾ ਚੁਕਾ ਦਿੰਦਾ। ਇੱਦਾਂ ਉਹਨੇ ਮਤਲਬ ਉਹਨੂੰ ਕੈਸ਼ ਨਹੀਂ ਦੇਣੇ, ਬਾਜ਼ਾਰ ਦੇ ਵਿੱਚੋਂ ਉਹ ਚੀਜ਼ਾਂ ਚੁਕਾ ਦੇਣੀਆਂ। ਔਰ ਜਿੰਨੇ ਵਪਾਰੀ ਸੀ ਉਹ ਇਕੱਲਾ ਇਹ ਦਾਣਿਆਂ ਦਾ ਵਪਾਰ ਨਹੀਂ ਕਰਦੇ ਸੀਗੇ, ਉਹ ਸਾਰੇ ਤਰ੍ਹਾਂ ਦਾ ਵਿੱਚੇ ਉਹਨਾਂ ਦੇ, ਇੱਕ ਮੁੰਡਾ ਕੋਈ ਕੱਪੜੇ ਦਾ ਕਰ ਰਿਹਾ, ਕੋਈ ਖਰਿਆਨੇ ਦਾ ਕਰ ਰਿਹਾ, ਕੋਈ ਦਵਾਈਆਂ ਦਾ ਕਰ ਰਿਹਾ, ਕੋਈ ਖਾਦ ਦਾ ਕਰ ਰਿਹਾ। ਜਾਂ ਤਾਂ ਉਹਦੇ ਘਰ ਦਾ ਵਪਾਰ ਹੁੰਦਾ ਸੀ ਜਾਂ ਜਿੱਥੇ ਉਹਨਾਂ ਦੇ ਪਰਿਵਾਰ ਵੱਡੇ ਚੋਂ ਹੁੰਦਾ ਸੀ ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਸੈਟਿੰਗ ਹੁੰਦੀ ਸੀ। ਤੇ ਫਿਰ ਵਪਾਰੀ ਨੂੰ ਕਦੀ ਵੀ ਕਿਸਾਨ ਜਿਹੜਾ ਆ ਵਪਾਰੀ ਉਹਨੂੰ ਕਦੀ ਵੀ ਕੈਸ਼ ਨਹੀਂ ਦਿੰਦਾ ਸੀ, ਇੱਦਾਂ ਜਿਹੜੀ ਹੈਗੀ ਆ ਵਸਤਾਂ ਦੇ ਰੂਪ ਦੇ ਵਿੱਚ ਉਹਨੂੰ ਮਿਲਦੀ ਸੀ। ਜਿਸ ਵੇਲੇ ਵਸਤਾਂ ਦੇ ਰੂਪ ਵਿੱਚ ਮਿਲਦੀ ਸੀ ਉਹਦੇ ਵਿੱਚ ਪਹਿਲੀ ਗੱਲ ਸੀ ਕਿ ਕਿਸਾਨ ਦੀ ਹੁਣ ਮਜ਼ਬੂਰੀ ਆ, ਉਹਨੂੰ ਜਿੱਦਾਂ ਦੀ ਮਿਲੀ ਚੀਜ਼ ਉੱਦਾਂ ਦੀ ਲੈ ਲੈਣੀ ਆ, ਉਹ ਚੀਜ਼ ਮਾੜੀ ਤੋਂ ਮਾੜੀ ਹੁੰਦੀ ਸੀ ਉਹਦਾ ਜਿਹੜਾ ਮੁੱਲ ਆ ਉਹ ਜ਼ਿਆਦਾ ਹੁੰਦਾ ਸੀ। ਹਾਂਜੀ। ਅਗਲੀ ਗੱਲ, ਉਹ ਜਿਸਲੇ ਜਿੰਨੀ ਵੀ ਜਿਹੜੀ ਵੇਚ ਖਰੀਦੋ ਵੇਚ ਹੁੰਦੀ ਸੀਗੀ ਪਹਿਲਾਂ, ਉਹ ਸਾਰੀ ਦੀ ਸਾਰੀ ਵਪਾਰੀ ਦੇ ਅੱਡੇ ਤੇ ਹੁੰਦੀ ਸੀ ਜੀ, ਵਪਾਰੀ ਦੀ ਦੁਕਾਨ ਤੇ ਹੁੰਦੀ ਸੀ, ਵਪਾਰੀ ਦੀ ਚਾਰ ਦੁਆਰੀ ਚ ਹੁੰਦੀ ਸੀ। ਤੇ ਇਹ ਮੁਕਾਬਲੇ ਦਾ ਇਹ ਵੀ ਇੱਕ ਅੰਦਰਲਾ ਗੋਰਿਆ ਕਿ ਜਿਹੜਾ ਅੱਡਾ ਹੈ ਬਹੁਤ ਮੈਟਰ ਕਰਦਾ। ਜਿਹੜੇ ਅੱਡੇ ਤੇ ਗੱਲ ਹੋ ਰਹੀ ਹੈ ਨਾ ਉਹਦੇ ਹੱਥ ਬੜੀਆਂ ਚੀਜ਼ਾਂ ਹੁੰਦੀਆਂ, ਉਹ ਫਿਰ ਕਿਉਂਕਿ ਅੱਡਾ ਵਪਾਰੀ ਦਾ ਹੁੰਦਾ ਸੀ ਉੱਥੇ, ਉਹ ਸਾਡੇ ਤੇ ਉਹਦੀ ਬੜੀ ਐਕਸਪਲੋਟੇਸ਼ਨ ਹੁੰਦੀ ਸੀ। ਉਦਾਹਰਣ ਦੇ ਤੌਰ ਤੇ ਕਿ ਉਹ ਜਿੱਥੇ ਉਹਦੀ ਫਸਲ ਜਾ ਕੇ ਜਿਹੜੀ ਰੱਖੀ ਆ ਉਹਨੇ, ਵਪਾਰੀ ਕਿਸਾਨ ਇੱਧਰ ਉੱਧਰ ਹੋਇਆ ਚਾਰ ਪੀਪੇ ਚੱਕ ਕੇ ਅੱਗੇ ਪਿੱਛੇ ਕਰ ਲਏ ਜੀ, ਜਿਸਲੇ ਉੱਥੇ ਫਸਲ ਲਾਉਣੀ ਆ ਜਾ ਕੇ ਉਹਨੇ ਲਹਾਉਣੀ ਆ, ਉਹ ਜੀ ਲਹਾਈ ਦੇ ਪੈਸੇ ਰੱਖਣੇ ਆ, ਉਹ ਜੇ ਕਿਸਾਨ ਨੇ ਲੈ ਕੇ ਆਉਣਾ ਵਾਰਦਾਨਾ ਕਿਸਾਨ ਦਾ, ਕਿਸਾਨ ਨੂੰ ਵਾਰਦਾਨਾ ਜਿਹੜਾ ਦੇਣਾ ਆ ਵਪਾਰੀ ਨੇ ਦੇਣਾ, ਉਹਦੇ ਉੱਪਰ ਕੀਮਤ ਜਿਹੜੀ ਉਹ ਆਪਣੀ ਲਾਉਣੀ ਆ। ਫਿਰ ਉੱਥੇ ਆਣ ਕੇ ਜੀ ਇਹ ਫਸਲ ਸਾਫ ਨਹੀਂ ਗੀ, ਉਹਦੀ ਸਫਾਈ ਕਰਾਉਣੀ ਆ, ਸਫਾਈ ਕਰਨ ਲਈ ਫਿਰ ਆਪਣੀ ਕੀਮਤ ਲਾਉਣੀ ਆ, ਔਰ ਜਿਸਲੇ ਸਫਾਈ ਕਰਨੀ ਆ ਉਸਲੇ ਸਫਾਈ ਕਰਦੇ ਕਰਦੇ 10% ਫਸਲ ਵਿੱਚੋਂ ਵੈਸੇ ਹੀ ਬਾਹਰ ਕਰ ਦੇਣੀ ਵੀ ਇਹ ਜਿਹੜੀ ਗੰਦੀ ਆ, ਉਹ ਫਸਲ ਜਿਹੜੀ ਆ ਆਪਣੇ ਮਜ਼ਦੂਰ ਨੂੰ ਚੁਕਾ ਦੇਣੀ ਹੈ, ਔਰ ਮਜ਼ਦੂਰ ਕੋਲੋਂ ਆਪਣਾ ਜਿਹੜਾ ਉਹਨੂੰ ਪੇਮੈਂਟ ਕਰਨੀ ਸੀ ਉਹਦੇ ਵਿੱਚ ਆਪਣੀ ਸੈਟਿੰਗ ਕਰਨੀ ਹੈ, ਕਿਸਾਨ ਦੇ ਉਹਨਾਂ ਜਿਹੜਾ ਹੈਗਾ ਉਹਦਾ ਉਹਨੂੰ ਘਾਟਾ ਪੈ ਗਿਆ। ਇਹ ਤੋਂ ਹਟ ਕੇ ਹੁਣ ਜਿਸਲੇ ਤੋਲਣਾ ਇੱਕ ਬੱਟਿਆਂ ਦੇ ਵਿੱਚ ਹੇਰਾ ਫੇਰੀ ਹੈ, ਉਹ ਜਿਹੜੀ ਤੱਕੜੀ ਆ ਉਹਦੇ ਵਿੱਚ ਹੇਰਾ ਫੇਰੀ ਹੈ, ਜਿਸਲੇ ਤੱਕੜੀ ਨਾਲ ਤੋਲਣਾ ਉਹਦੇ ਵਿੱਚ ਜਿਹਨੂੰ ਡੰਡੀ ਮਾਰਨਾ ਕਹਿੰਦੇ ਪੰਜਾਬੀ 'ਚ, ਉਹਨੇ ਡੰਡੀ ਮਾਰ ਲੈਣੀ ਹੈ। ਫਿਰ ਇੱਦਾਂ ਮਤਲਬ ਇਹ ਜੇ ਆਪਾਂ ਲਿਸਟ ਬਣਾਉਣ ਲੱਗਾਂਗੇ ਤੇ ਮੇਰੇ ਖਿਆਲ ਇੱਕ ਪੂਰਾ ਪ੍ਰੋਗਰਾਮ ਲੱਗ ਜਾਊਗਾ। ਇੱਦਾਂ ਬਹੁਤ ਤਰੀਕੇ ਸੀ ਜਿਹਨਾਂ ਦੇ ਨਾਲ ਜਿਹੜਾ ਜਿਹੜੀ ਕਿਸਾਨ ਦੀ ਨਾ ਉੱਥੇ ਐਕਸਪਲੋਇਟੇਸ਼ਨ ਹੁੰਦੀ ਸੀਗੀ। ਤੇ ਫਿਰ ਮਤਲਬ ਇਹ ਆ, ਇਹ ਇੱਦਾਂ ਦੀ ਐਕਸਪਲੋਇਟੇਸ਼ਨ ਹੁੰਦੀ ਸੀ, ਇੱਦਾਂ ਦੀ ਲੁੱਟ ਸੁੱਟ ਇੱਦਾਂ ਦਾ ਸ਼ੋਸ਼ਣ ਹੁੰਦਾ ਸੀ ਕਿ ਕਈ ਵਾਰੀ ਇੱਦਾਂ ਹੁੰਦਾ ਸੀਗਾ ਕਿ ਕਿਸਾਨ ਉੱਥੇ ਆਪਣੀ ਫਸਲ ਲੈ ਕੇ ਗਿਆ ਤੇ ਉਹਦੇ ਉੱਪਰ ਫਸਲ ਨੂੰ ਵੇਚਣ ਦੇ ਉੱਪਰ ਇੰਨੇ ਉਹਦੇ ਖਰਚੇ ਪਾ ਦਿੰਦੇ ਸੀ ਕਿ ਉਹਨੂੰ ਫਸਲ ਵੀ ਉਹਦੀ ਜਾਂਦੀ ਸੀ, ਪਰਲੇ ਉਹ ਪੈਸੇ ਦੇ ਕੇ ਆਉਣਾ ਪੈਂਦਾ ਸੀ। ਠੀਕ ਹੈ ਜੀ। ਇਹ ਹਾਲਾਤ ਸੀਗੇ ਲੁੱਟ ਸੁੱਟ ਦੇ ਦਾ। ਤੇ ਫਿਰ ਇਸ ਹਾਲਾਤ ਦੇ ਬਣਦੇ ਬਣਦੇ ਮਤਲਬ ਉਹਦੀ ਕਿਸਾਨ ਦੀ ਹਾਲਤ ਇੰਨੀ ਦਸੀ ਉਹ ਹੋ ਗਈ ਕਿ ਜਿਹੜੇ ਉਦੋਂ ਰਾਜ ਅੰਗਰੇਜ਼ਾਂ ਦਾ ਸੀਗਾ, ਭਾਵੇਂ ਅੰਗਰੇਜ਼ ਖੁਦ ਵਪਾਰੀ ਸੀਗੇ, ਉਹਨਾਂ ਦੀ ਸਹਾਨੁਭੂਤੀ ਵੀ, ਉਹਨਾਂ ਦੀ ਹਮਦਰਦੀ ਵੀ ਕਿਸਾਨਾਂ ਨਾਲ ਆਪਣੇ ਵਪਾਰੀਆਂ ਨਾਲ ਸੀ, ਉਹਨਾਂ ਨੂੰ ਵੀ ਐਂ ਲੱਗਾ ਵੀ ਇਹ ਦਿਸ ਇਜ਼ ਟੂ ਮੱਚ, ਇਹ ਬਹੁਤ ਜ਼ਿਆਦਾ ਆ, ਜੇ ਕਿਸਾਨ ਨੂੰ ਨਾ ਵਪਾਰੀ ਤੋਂ ਬਚਾਇਆ ਤਾਂ ਕਿਸਾਨ ਖਤਮ ਹੋ ਜਾਊਗਾ, ਔਰ ਜਿਹੜਾ ਸਾਰਾ ਇਹਦਾ ਜਿਹੜਾ ਰੋਟੀ ਪਾਣੀ ਤੁਰੀ ਫੁਲਕਾ ਲੋਕਾਂ ਦਾ ਚੱਲਦਾ ਇਹ ਖਤਮ ਹੋ ਜਾਊਗਾ। ਉਹਨਾਂ ਨੇ ਫਿਰ ਇਹਦੇ ਬਾਰੇ
सिर जोड़ के बैठे हो। ठीक है, उन्हें कई कमेटियां बनाइया, कई कमिशन बनाए, तो उन्होंने आधार से उन्हें देखा भी इदा का की कुछ किया जा सकता जिद ना किसान लुट सुट तो बचाया जा सके, ताकि किसानी बच सके, ताकि जोड़ा लोगों जे जे जीव है कोई चाहे कोई पशु पंछी आ चाहे कोई इंसान आ उन्होंने ढिड आ ढिड भर का कोई इंतजाम होंगे। ते ए सारे दे सिट्टे वजो फिर एक एको सिट्टे ते पहुंचे तो उन्होंने एक फिर कानून बनाया जिन्हों जिहड़ा एग्रीकल्चर प्रोड्यूस मार्केटिंग कानून कहा गया, जिहदे अधीन जी जिहड़ियां पहले मंडियां सी स्टेट मंडियां वो बन गईयां, वो बन गईयां। ठीक है, ते उहदे उहदे विच उहदे उहदे विच कई कुछ कीता गया लेकिन वो कानून बन के उहदे विच ये सारी दी सारी जिहड़ी जिहड़ी फिर जिहड़ी प्रक्रिया सीगी किसान द्वारा वेचण दी ते जिहड़ी व्यापारी द्वारा खरीदण दी जिहड़ी के अनरेगुलेटेड सी, हां जी, जिहदा कोई नियंत्रण नहीं सी, कोई कंट्रोल नहीं सी, वो कानून बना के इन्हीं सारी दे उपर एक कंट्रोल कीता। ठीक है जी, और कंट्रोल करने लई उहदे विच जिहड़ा पहला काम कीता गया कि उन्हीं जिहड़ा अड्डा सी जी जिथे बह के जिहड़ा व्यापारी उहदी लुट सुट करदा सी जी उन्हीं उस कानून दे अधीन उहदा अड्डा तोड़िया। ठीक है जी, और उहदे विच उहदे उस तों बाद फिर उन्हीं आह जिहड़ियां मार्केट कमेटियां ना इह बणाईआं, मार्केट कमेटी च की कीता कि इक तां उहनें एरिया कर दित्ता कि इस एरिया दे विच इक मंडी होगी और उस मंडी दी चार दीवारी फिक्स कर दित्ती। ठीक है जी, और उहनें इह कर दित्ता कि भी जिहड़ी भी कोई किसान दी फसल दी खरीद होगी जी कोई व्यापारी खरीद करूगा वह इस चार दीवारी दे अंदर करूगा। ठीक है, इस चार दीवारी तो बाहर नहीं कर सकता और उस चार दीवारी तो बाहर उहदी खरीद करने नूं उहदी जुर्म बना दिता कि जे तुसीं मन्नोगे ते अपराध होगा और तुहाडे दे उपर जिहड़ा अपराधिक मामला उह चलूगा। ठीक है जी, दूसरा काम उहने इह कीता कि जिहड़ी किसान फसल बेचदा सी उहदी जिहड़ी वटत हुंदी सी उहदे उपर उहने थोड़ा जिहा इक फीस ला दित्ती जी और उस फीस तो जिन्ने पैसे आते सके उन्हें किसान सहूलत दवाइया। ठीक है, और बुद्ध में बहुत सहूलत यह सगिया जिन्हों के आधार के उपर जो व्यापारी से अपने अड्डे के उपर वो लुट सुट करता सगा। ठीक है, ठीक है ना, जिदा हम फर्ज किया इतने हूँ उत्थे जरा किसान जिथे जिसे वो अड्डे जाता सगा तो उत्थे अपनी फसल रखने भी किराया लेंदा सी, पैसे लेंदा सी, इत्थे उन्हें कर दिता कि जिसल जो किसान आ मंडी च लैके जाऊगा उत्थे उन्हें एक वधिया बनाया बनाया पक्का फड़ मिलेगा जिथे अपनी जाके फसल ला के रख लूगा और उस फड़ का कोई किराया नहीं घुलिया जाऊगा। उत्थे उन्हें चंगे बट्टे मिलेंगे, स्टैंडर्ड के बट्टे मिलेंगे, स्टैंडर्ड दी तकड़ियां मिलेंगी, स्टैंडर्ड के तोलन वाले मिलेंगे और उन्होंने तोलन वाले उन्होंने बट्टियां या उन्होंने जो कंडिया के उपर उत्थे सरकार की निगरानी होगी ताकि उन्होंने कोई हेराफेरी ना हो सके उस मंडी के उसकी फसल की कोई चोरी चकारी ना हो सके उत्थे सिक्योरिटी का प्रबंध किया गया। इंश्योर किया गया कि उन जो भी पेमेंट हो कैश पेमेंट हो और हूँ तो यह भी कर देता कि पेमेंट जी कैश भी नहीं बैंक में जाऊगी और वह तो पता लग जाता भी हूँ कदों गई है इदा सारी जिनी की सारी उस फीस के जी वो कट्टी गई उन्ने खर्चे सारी जी सारी जहूलत लैके किसान को अपना व्यापारी को लैके लुट सुट होंगी सी वह सारिया सहूलत उस फीस इतने फ्री मिल गई जी। ये मुख्य कानून दो मुख्य व्यवस्थावां सीगियां होर बड़े गल्लां सीगियां पर मेन दो गल्लां इह सीगियां और इहदे नाल जिहड़ी किसान दी लुट सुट सी ना बहुत हद तक बच गई। ठीक है, ठीक है ना, एक तां क्योंकि सब तो वड्डी गल सी कि जिहड़ा व्यापारी दा अड्डा पट्टिया गया जी जिथे जेड़े जेड़े अड्डे ते गल आ गई है वो सांझा अड्डा है रादर वो किसान दा अड्डा है। ठीक है ना, क्योंकि उहदी फीस ना बणिया सारी दी सारी जिहड़ी जिहड़ी व्यवस्था बणी उहदी फीस ना बणी और दूसरी गल इह सीगी कि हुण जिहड़ी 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 उहदी जिहदे करके उहदी जिहड़ियां सेवावां करके उहदी लुट सुट हुंदी सी उह सेवावां उहनूं फ्री मिलणी शुरू हो गईआं और इहदे चलदे फिर जिहड़ा व्यापारी आ उह बहुत औखा हो गया जी। ठीक है ना, अच्छा एक तां इह सीगा, दूसरा इहदे नाल नाल दी नाल थोड़े जिहे कानून होर सीगे जिहदे नाल किते किते किसान नूं कोई पढ़िया लिखा किसान सी जां कोई समझदार सी जां जिहनूं कोई सलाहकार चंगे टक्कर जांदे सी उहदी मत लै लैंदे सी, किसान मत लै लैंदा सी उह सगा जिद्दां जिहड़ा जिहड़ा 1872 दा कंट्रैक्ट एक्ट आ। ठीक है जी, ठीक है, इहदे विच इह हैगा कि जे जे किसान नूं किसी प्रकार का कोई मतलब वो जी कोई जी जी कोई प्रोड्यूस हैगी उपज हैगी जे वे कोई हेराफेरी हुई है वह चक के जोड़ा व्यापारी आ किसी तरीके मुकर जाता जा उन्होंने पेमेंट नहीं करता ज टाइम सिर नहीं करता तो वह अधीन भी इदा के प्रावधान से अदालत जाके अपनी वो जी कर सकता सी इदा ही कुछ इदा के प्रोविजन जरा जो फौजदारी कानून है वह जिसल लुट सुट करते कोई इदा का अपराध कर बैठता है कि जो व्यापारी कई कई प्रकार की लुट सुट उस अपराध में आ जाती कोशिश की।
ਕਿਸੇ ਵੀ ਤਰੀਕੇ ਨਾਲ ਹੀਲੇ ਵਸੀਲੇ ਇਹਨਾਂ ਇਹ ਜਿਹੜੀ ਆ ਮਾਰਪੀਟ ਕਮੇਟੀ ਐਕਟ ਬਣਿਆ ਇਹਦੇ ਵਿੱਚੋਂ ਬਾਹਰ ਆਇਆ ਜਾਵੇ। ਇਹ ਸਾਰੇ ਵਿੱਚੋਂ ਬਾਹਰ ਨਹੀਂ ਆਇਆ ਜਾਂਦਾ ਤਾਂ ਕਮ ਸੇ ਕਮ ਆ ਜਿਹੜੀ ਮਾਰਪੀਟ ਫੀਸ ਆ ਇਹ ਬੰਦ ਕੀਤੀ ਜਾਵੇ ਤਾਂ ਜੋ ਉਹਦੇ ਲਈ ਰਸਤਾ ਖੋਲ੍ਹੀ ਜਾਵੇ, ਨੋਟਿਸ ਆਊਟ ਕਰ ਲਈ। ਔਰ ਦੂਸਰੀ ਗੱਲ ਜਿਹੜੀ ਪਰਚੇਜ਼ ਆ ਜਿਹੜਾ ਅੱਡਾ ਇੱਥੇ ਆ ਇਹ ਅੱਡਾ ਇੱਥੋਂ ਤੋੜ ਕੇ ਮੁੜ ਕੇ ਫਿਰ ਮੇਰੀ ਦੁਕਾਨ 'ਤੇ ਜਾਵੇ ਤਾਂ ਕਿ ਮੈਂ ਉੱਥੇ ਆਪਣੀ ਮਰਜ਼ੀ ਨਾਲ ਜਿਹੜੀ ਸਾਰੀ ਨੋਟਿਸ ਆਊਟ ਕਰ ਸਕਾਂ। ਔਰ ਇਹਦੇ ਲਈ ਫਿਰ ਸ਼ੁਰੂ ਤੋਂ ਹੀ ਜਿਹੜਾ ਵਪਾਰੀ ਆ ਉਹਨੂੰ ਕੋਸ਼ਿਸ਼ ਕੀਤੀ, ਸਰਕਾਰ ਦੇ ਪਿੱਛੇ ਵੀ ਗਿਆ, ਸਰਕਾਰ ਅੰਗਰੇਜ਼ ਚਲਾਕ ਸੀ, ਉਹਨੂੰ ਪਤਾ ਸੀ ਵੀ ਆਪਾਂ ਇਸ ਗੱਲ ਦੇ ਉੱਪਰ ਇਹਨਾਂ ਦੇ ਪਿੱਛੇ ਲੱਗੇ ਨਾ ਅਤੇ ਜਿਹੜੇ ਲੋਕਾਂ ਨੂੰ ਰੋਟੀ ਮਿਲਣੀ ਹਟ ਗਈ, ਰਾਜ ਮੰਡਾ ਹਟ ਗਿਆ ਅਤੇ ਸੰਭਾਲਣਾ ਔਖਾ ਹੋ ਜਾਊਗਾ। ਉਹਨਾਂ ਨੇ ਇਹਨਾਂ ਦੀ ਗੱਲ ਨਹੀਂ ਮੰਨੀ ਅਤੇ ਨਾਲ ਦੀ ਨਾਲ ਫਿਰ ਅਦਾਲਤਾਂ ਵਿੱਚ ਵੀ ਜਾਣਾ ਸ਼ੁਰੂ ਕਰ ਦਿੱਤਾ। ਔਰ ਹਾਈ ਕੋਰਟ ਦੇ ਵਿੱਚ ਬਹੁਤ ਵਾਰੀ ਗਏ, ਸੁਪਰੀਮ ਕੋਰਟ ਦੇ ਵਿੱਚ ਵੀ ਬਹੁਤ ਵਾਰੀ ਗਏ। ਜਿਹੜਾ 1900 ਜਿਸਲੇ ਆਪਣਾ ਸੰਵਿਧਾਨ ਲਾਗੂ ਹੋ ਗਿਆ ਉਹਦੇ ਵਿੱਚ ਜਿਹੜਾ ਆਰਟੀਕਲ 19 ਜੀ ਉਹਦੇ ਵਿੱਚ ਇਹ ਪ੍ਰਾਵਧਾਨ ਆ ਕਿ ਹਰੇਕ ਵਿਅਕਤੀ ਨੂੰ ਆਪਣੀ ਮਰਜ਼ੀ ਦੀ ਥਾਂ 'ਤੇ ਜਿਸਲੇ ਮਰਜ਼ੀ ਜਿੱਥੇ ਮਰਜ਼ੀ ਜਾ ਕੇ ਆਪਾਂ ਵਪਾਰ ਕਰਨੀ ਫੁੱਲ ਹੋ ਗਈ ਅਤੇ ਉਹਦੇ ਅਧੀਨ ਵੀ ਗਿਆ ਵੀ ਦੇਖੋ ਜੀ ਇਹ ਸਾਡਾ ਜਿਹੜਾ ਸਾਡੀ ਆਪਣੀ ਦੁਕਾਨ 'ਤੇ ਸਾਨੂੰ ਵਪਾਰ ਕਰਨ ਤੋਂ ਰੋਕਦੇ ਆ, ਸਾਨੂੰ ਉੱਥੇ ਜਿਹੜਾ ਹੈਗਾ ਮੰਡੀ 'ਚ ਜਾਣ ਲਈ ਮਜਬੂਰ ਕਰਦੇ ਆ ਅਤੇ ਸਾਡੇ ਹੱਕਾਂ 'ਤੇ ਛਾਪਾ ਆ, ਇਸ ਕਰਕੇ ਜਿਹੜਾ ਇਹਨੂੰ ਤੋੜਿਆ ਜਾਵੇ। ਲੇਕਿਨ ਅਦਾਲਤ ਨੇ ਕਿਸੇ ਨੇ ਨਹੀਂ ਸੁਣੀ ਔਰ 1968 ਦੇ ਵਿੱਚ ਜਿਹੜਾ 1958 ਦੇ ਵਿੱਚ ਜਿਹੜੀ ਇੱਕ ਕੌਨਸਟੀਟਿਊਸ਼ਨ ਬੈਂਚ ਸੀਗਾ ਸੁਪਰੀਮ ਕੋਰਟ ਦਾ, ਉਹਨੇ ਹਮੇਸ਼ਾ ਲਈ ਇਹਦੇ ਉੱਪਰ ਪੱਕੀ ਮੋਹਰ ਲਾ ਦਿੱਤੀ ਵੀ ਇਹ ਤੁਹਾਡੀ ਗੱਲ ਬਿਲਕੁਲ ਨਹੀਂ ਸੁਣੀ ਜਾਂਦੀ, ਜੇ ਤੁਹਾਡੇ ਹੱਕ ਆ ਤਾਂ ਕਿਸਾਨ ਦੇ ਵੀ ਕੁਛ ਹੱਕ ਆ, ਅਸੀਂ ਤੁਹਾਡੇ ਕੁਛ ਇੱਕ ਬੰਦਿਆਂ ਦੇ ਹੱਕਾਂ ਲਈ ਨੂੰ ਰਾਖੀ ਕਰਦੇ ਕਰਦੇ ਇੰਨੇ ਵੱਡੇ ਕਿਸਾਨਾਂ ਦੇ ਅਸੀਂ ਹੱਕ ਨਹੀਂ ਮਾਰਨੇ, ਇਸ ਕਰਕੇ ਤੁਹਾਡੀ ਨਹੀਂ ਗੱਲ ਸੁਣੀ ਜਾ ਸਕਦੀ। ਅਤੇ ਉਹ ਤੋਂ ਬਾਅਦ ਫਿਰ ਲਗਾਤਾਰ ਕਿਸਾਨ ਸੋਰੀ ਜਿਹੜਾ ਵਪਾਰੀ ਆ ਇਹ ਸਰਕਾਰ ਦੇ ਪਿੱਛੇ ਸੀਗਾ, ਕਮੇਟੀ ਐਕਟ ਆ ਇਹਤੋਂ ਸਾਨੂੰ ਬਚਾਓ ਕਿਉਂਕਿ ਇਹਦੇ ਚੱਲਦੇ ਚੱਲਦੇ ਸਾਡਾ ਜਿਹੜਾ ਮਸਲਾ ਹੱਲ ਨਹੀਂ ਹੁੰਦਾ, ਜਿਹੜੀ ਸਾਡੀ ਲੁੱਟ ਕਸੁੱਟ ਆ ਜਿਹਦੇ ਵਿੱਚੋਂ ਸਾਨੂੰ ਐਕਚੁਲੀ ਫਾਇਦਾ ਹੁੰਦਾ ਉਹ ਨਹੀਂ ਸਾਡੀ ਚੱਲਦੀ। ਅਤੇ ਇਹ ਫਿਰ ਚੱਲਦੇ ਚੱਲਦੇ ਜਿੱਦਾਂ ਕਿ ਹੁਣ ਗੱਲ ਉੱਠਦੀ ਵੀ ਆ, ਇਹ ਗੱਲ ਬੜੀ ਪੁਰਾਣੀ ਚੱਲਦੀ ਹੈ। ਮੈਂ ਮਾਫ਼ੀ ਚਾਹੁੰਦੀ ਹਾਂ ਡਾਕਟਰ ਸਾਹਿਬ, ਮੈਂ ਪੁੱਛਣਾ ਚਾਹ ਰਹੀ ਸੀ ਕਿ ਜਿੱਦਾਂ ਤੁਸੀਂ ਦੱਸਿਆ ਹੈ ਕਿ ਇੱਕ ਤਾਂ ਜਿਹੜੇ ਉਹ ਫਾਰਮਰਸ ਪ੍ਰੋਡਿਊਸ ਮਾਰਕੀਟ ਕਮੇਟੀ ਐਕਟ ਬਣਿਆ ਉਹਦੇ ਅਧੀਨ ਫਾਰਮਰਸ ਦੇ ਹੱਕ ਦੇ ਵਿੱਚ ਧਾਰਾਵਾਂ ਸੀਗੀਆਂ, ਦੂਸਰਾ ਜਿਹੜਾ ਇੰਡੀਅਨ ਕੰਟਰੈਕਟ ਐਕਟ 1872 ਸੀਗਾ ਉਹਦੇ ਵਿੱਚ ਫਾਰਮਰਸ ਦੇ ਹੱਕ ਦੇ ਵਿੱਚ ਕਾਨੂੰਨ ਸੀਗਾ। ਇਹ ਤੋਂ ਇਲਾਵਾ ਭਾਰਤ ਦੇ ਵਿੱਚ ਕੀ ਕੋਈ ਹੋਰ ਵੀ ਕਾਨੂੰਨ ਉਸ ਸਮੇਂ ਇੱਦਾਂ ਦਾ ਸੀਗਾ ਜਿਹਦੇ ਵਿੱਚ ਜਿਹੜੇ ਕਿਸਾਨ ਹੈਗੇ ਉਹਨਾਂ ਦੀ ਐਕਸਪਲੋਇਟੇਸ਼ਨ ਨੂੰ ਰੋਕਣ ਲਈ ਆਪਣੀ ਹੱਕ ਰਸਾਈ ਲਈ ਜਾ ਸਕਦੇ ਸੀ? ਨਹੀਂ, ਇਹ ਜਿੱਦਾਂ ਫਿਰ ਮਾਰਕੀਟ ਕਮੇਟੀ ਐਕਟ ਹੋ ਗਿਆ, ਹਾਂਜੀ, ਜਿਹੜਾ ਕੰਟਰੈਕਟ ਐਕਟ ਹੋ ਗਿਆ 1872 ਦਾ, ਹਾਂਜੀ, ਆਈਪੀਸੀ ਵਿੱਚ ਜਿਹੜੀ ਫੌਜਦਾਰੀ ਕਾਨੂੰਨ ਆ ਇਹ ਹੋ ਗਿਆ, ਹਾਂਜੀ, ਤੇ ਜਿਹੜਾ ਜਿੱਦਾਂ ਉਹ ਜਿਹੜਾ ਜਿਹੜਾ ਸੈਕਸ਼ਨ ਕਮੇਟੀਜ਼ ਐਕਟ ਸੀਗਾ ਉਹ ਹੋਰ ਤਰੀਕੇ ਨਾਲ ਸੀ, ਉਹਦਾ ਕੋਈ ਸਿੱਧਾ ਇਸ ਗੱਲ ਨਾਲ ਫੌਜਦਾਰੀ ਕਾਨੂੰਨ ਦੇ ਵਿੱਚ ਸਾਡੇ ਕੋਲ ਕੀ ਪ੍ਰਾਵਧਾਨ ਸੀਗੇ ਥੋੜਾ ਇਹਦੇ ਉੱਤੇ? ਉਹਦੇ ਵਿੱਚ ਇਹ ਆ ਕਿ ਜਿੱਦਾਂ ਹੁਣ ਫਰਜ਼ੀ ਤਾਂ ਕਈ ਤਰ੍ਹਾਂ ਦੀ ਲੁੱਟ ਖਸੁੱਟ ਜਿਹੜੀ ਆ ਨਾ, ਜਿੱਦਾਂ ਫਰਜ਼ੀ ਤਾਂ ਉਹ ਚੱਕ ਲੈ ਫਸਲ ਚੱਕ ਲਈ ਪੈਸੇ ਨਹੀਂ ਦਿੱਤੇ, ਜੀ, ਠੀਕ ਹੈ ਨਾ, ਇਹ ਮਿਸਪ੍ਰੋਪਰੀਏਸ਼ਨ ਆ ਗਈ, ਠੀਕ ਹੈ, ਠੀਕ ਹੈ ਨਾ, ਜਿਹੜੀ ਹੈਗੀ ਆ ਜਿਹਨੂੰ ਆਪਾਂ ਕਹਿੰਦੇ ਆ ਬ੍ਰੀਚ ਆਫ ਟਰਸਟ ਵਿੱਚ ਆ ਗਈ, ਠੀਕ ਹੈ, ਵਪਾਰੀ ਸ਼ੁਰੂ ਤੋਂ ਹੀ ਉਹ ਤੋਂ ਬਚਣਾ ਚਾਹੁੰਦਾ ਸੀ। ਅਤੇ ਇਹ ਜਿੰਨੀਆਂ ਸਰਕਾਰਾਂ ਸੀਗੀਆਂ ਜਿੱਦਾਂ ਹੁਣ ਪਹਿਲੀ ਸਰਕਾਰ ਸੀਗੀ ਇਹਨਾਂ ਦਾ ਜਿਹੜਾ ਭਾਗੂ ਹੁੰਦੇ ਰਹੇ ਸੀ, ਇਹ ਜਿਹੜੀ ਪਿਛਲੀ ਸਰਕਾਰ ਸੀਗੀ ਉਹਦੇ ਵਿੱਚ ਵੀ ਲਗਭਗ ਇਹ ਉਹਨੇ ਫੈਸਲਾ ਕਰ ਲਿਆ ਸੀ ਕਿ ਵੀ ਇਹ ਜਿਹੜਾ ਹੈਗਾ ਇਹਨੂੰ ਬਣਾ ਦਿੱਤਾ ਜਾਵੇ, ਜਿਹੜੀ ਮਾਰਕੀਟ ਕਮੇਟੀ ਆ ਜਿਹੜਾ ਮਾਰਕੀਟ ਐਕਟ ਹੈਗਾ ਇਹਨੂੰ ਖਤਮ ਕਰ ਦਿੱਤਾ ਜਾਵੇ। ਪਰ ਉਹ ਕਿਸੇ ਤਰੀਕੇ ਨਾਲ ਉਹਨੇ ਉਹ ਜਿਹੜੀ ਮੂਵ ਚੱਲੀ ਸੀ ਲੇਕਿਨ ਉਹ ਉਹਨੇ ਸਿਰੇ ਨਹੀਂ ਚੜ੍ਹੀ, ਲੇਕਿਨ ਹੁਣ ਦੀ ਸਰਕਾਰ ਦੇ ਵਿੱਚ ਹੁਣ ਆਣ ਕੇ ਇਹ ਜਿਹੜੇ ਵਪਾਰੀ ਸੀ ਇਹ ਸਫਲ ਹੋ ਗਿਆ, ਇਹਨਾਂ ਨੇ ਹੁਣ ਜਿਹੜਾ ਨਵੇਂ ਇਹ 3 ਕਾਨੂੰਨ ਬਣਾਏ ਆ ਸਹੀ ਮਹੀਨੇ ਵਿੱਚ, ਇਹ ਕਿਹਾ ਤਾਂ ਇਹ ਜਾ ਰਿਹਾ ਕਿ ਵੀ ਕਿਸਾਨ ਦੇ ਹਿੱਤੀ ਆ, ਕਿਸਾਨ ਦੀ ਜ਼ਿੰਦਗੀ ਸਵਰਗ ਬਣਾਉਣ ਲਈ ਆ, ਇਹ ਬਿਲਕੁਲ ਇਹ ਤੋਂ ਉਲਟ ਆ। ਸਹੀ ਮਹੀਨੇ ਵਿੱਚ ਤੁਸੀਂ ਕਿਸਾਨ ਨੂੰ ਹਟਾ ਦਿਓ, ਕਿਸਾਨ ਦੀ ਜਗ੍ਹਾ ਵਪਾਰੀ ਰੱਖ ਦਿਓ, ਇਹ ਸਹੀ ਮਹੀਨੇ ਵਿੱਚ ਵਪਾਰੀ ਦੁਆਰਾ ਕਿਸਾਨ ਦੀ ਲੁੱਟ ਖਸੁੱਟ ਨੂੰ ਕਾਨੂੰਨੀ ਬਣਾਉਣ ਲਈ, ਉਹਦੀ ਲੁੱਟ ਖਸੁੱਟ ਦੇ ਰਾਹ ਵਿੱਚ ਸਾਰੀਆਂ ਰੁਕਾਵਟਾਂ ਹਟਾਉਣ ਲਈ, ਉਹਦੀ ਲੁੱਟ ਖਸੁੱਟ ਤੋਂ ਉਪਰੰਤ ਜਿਹੜੇ ਕੋਈ ਹੀਲੇ ਵਸੀਲੇ ਕਰਦਾ ਸੀ ਕਿਸਾਨ ਉਹ ਤੋਂ ਉਹਨਾਂ ਨੂੰ ਵਾਂਝੇ ਕਰਨ ਲਈ, ਠੀਕ ਹੈ, ਸਹੀ ਮਹੀਨੇ ਵਿੱਚ ਆਪਣਾ ਲੁੱਟ ਖਸੁੱਟ ਕਰਨ ਲਈ, ਕਿਸਾਨ ਦਾ ਸ਼ੋਸ਼ਣ ਕਰਨ ਲਈ, ਬਿਲਕੁਲ ਰਾਹ ਪੱਧਰਾ ਕਰਨ ਲਈ ਇਹ ਸਾਰੇ ਦੇ ਸਾਰੇ ਜਿਹੜੇ ਕਾਨੂੰਨ ਆ ਇਹ ਉਹਦੀ ਵਿਵਸਥਾ ਕਰਦੇ ਆ। ਇਹ ਕਾਨੂੰਨ ਬਣਨ ਤੋਂ ਬਾਅਦ ਵਪਾਰੀ ਨੂੰ ਕਿਸਾਨ ਦੀ ਲੁੱਟ ਖਸੁੱਟ ਤੋਂ ਰੋਕਣ ਦਾ ਅੱਜ ਦੇ ਦਿਨ ਵਿੱਚ ਕੋਈ ਕਾਨੂੰਨ ਨਹੀਂ ਗਾ। ਇਹ ਜਿਹੜੇ ਨਵੇਂ ਕਾਨੂੰਨ ਬਣੇ ਆ ਇਹਦੇ ਵਿੱਚ ਜਿਹੜਾ ਮਾਰਕੀਟ ਕਮੇਟੀ ਐਕਟ ਆ ਇਹ ਕਹਿੰਦੇ ਆ ਜੀ ਉਹ ਪੈਰਲ ਚੱਲੂਗਾ, ਠੀਕ ਹੈ ਨਾ, ਅਸੀਂ ਉਹਨੂੰ ਤੋੜਿਆ ਨੀਗਾ। ਪਹਿਲੀ ਗੱਲ ਤੇ ਆ ਕਿ ਇਹ ਨੀ ਵੀ ਇਹਨੇ ਤੋੜਿਆ ਨੀਗਾ, ਇਹ ਉਹਨੂੰ ਤੋੜ ਸਕਦੇ ਨੀ ਸੀਗੇ ਕਿਉਂਕਿ ਜਿਹੜਾ ਮਾਰਕੀਟ ਕਮੇਟੀ ਐਕਟ ਹੈਗਾ ਉਹ ਸਟੇਟ ਨੇ ਬਣਾਇਆ, ਠੀਕ ਹੈ ਜੀ, ਠੀਕ ਹੈ ਨਾ, ਇਹ ਜਿਹੜਾ ਮਤਲਬ ਜਿਹੜਾ ਸੈਂਟਰ ਕੋਲ ਇਹਦਾ ਵਿਸ਼ਾ ਨੀਗਾ ਤੇ ਜਿਹੜਾ ਸਟੇਟ ਦਾ ਐਕਟ ਹੈਗਾ ਬਣਾਇਆ ਉਹਨੂੰ ਤੋੜ ਨੀ ਸਕਦੇ। ਲੇਕਿਨ ਇਹ ਨੀ ਉਹਨੂੰ ਏਦਾਂ ਕਰ ਦਿੱਤਾ ਕਿ ਉਹ ਚਾਹੇ ਹੋਵੇ ਚਾਹੇ ਨਾ ਹੋਵੇ ਉਹਨੂੰ ਖਾਰਜ ਕਰ ਦਿੱਤਾ, ਇਹ ਜਿਹੜੇ ਨਵੇਂ ਕਾਨੂੰਨ ਬਣੇ ਆ ਇਹਦੇ ਵਿੱਚ ਇਹ ਪ੍ਰਾਵਧਾਨ ਕਰ ਦਿੱਤਾ
कि नवे कानून अधीन जिहड़ियां वख-वख इहदे जिहड़ियां व्यवस्थावां होणगीआं, जे नवे कानूनां दी कोई व्यवस्था पुराने किसी कानून दे व्यवस्था दे राह दे विच कोई पुराने किसी कानून की व्यवस्था नवे किसी कानून दे राह विच कोई रोड़ा अटकाऊगी तो पुराना कानून बाहर हो जाऊगा जी। हुण जे अज दी रेट दे विच भावें वह जिहड़ा पुरानी मार्केट कमेटी का कानून हैगा जी, उहदे विच भावें वह जिहड़ा कानून आ कि तुसीं जिहड़ी सारी जिहड़ी वेच बटत हैगी आ उह मार्केट कमेटी च आण के करोगे भावें उह हैगा जी, पर इह जिहड़ा नवां कानून बणिआ ਸ਼ਕਤੀਸ਼ਾਲੀ ਬਣਾਉਣ ਨੂੰ ਕੀਤਾ ਉਹਨੂੰ ਔਰ ਉਹਨੂੰ ਜਿਹੜੀਆਂ ਕੀਮਤਾਂ ਦੇਣ ਨੂੰ ਕੀਤਾ, ਪਰ ਹੈ ਤੋਂ ਹੋਇਆ ਇਹਦੇ ਨਾਲ ਇਹ ਹੈਗਾ ਕਿ ਉਹ ਜਿਹੜਾ ਪਹਿਲਾਂ ਮਾਰਕ ਜਿਹੜਾ ਕੰਟਰੈਕਟ ਐਕਟ ਸੀਗਾ ਜਿਹਦੀ ਸ਼ਰਨ ਵਿੱਚ ਕਿਸਾਨ ਕਦੀ ਕਦੀ ਚੱਲ ਜਾਂਦਾ ਸੀ, ਇਹ ਐਗਰੀਮੈਂਟ ਐਕਟ ਬਣਾ ਕੇ ਉਹ ਜਿਹੜਾ ਕੰਟਰੈਕਟ ਐਕਟ ਸੀ ਉਹ ਬਾਹਰ ਕਰ ਦਿੱਤਾ, ਮਤਲਬ ਸਾਰੇ ਕਿਸਾਨਾਂ ਦੇ ਦਰਵਾਜ਼ੇ ਬੰਦ ਕਰ ਦਿੱਤੇ, ਬਿਲਕੁਲ ਬੰਦ ਕਰ ਦਿੱਤੇ, ਉਹ ਬੰਦ ਕਰ ਦਿੱਤੇ। ਠੀਕ ਹੈ, ਔਰ ਦੂਸਰੀ ਗੱਲ ਜਿਹੜਾ ਫਿਰ ਮਾਰਕੀਟ ਕਮੇਟੀ ਐਕਟ ਤਾਂ ਵੈਸੇ ਹੀ ਬਾਹਰ ਹੋ ਗਿਆ, ਹਾਂਜੀ, ਇਹ ਜਿਹੜਾ ਕੰਟਰੈਕਟ ਐਕਟ ਵੀ ਬਾਹਰ ਕਰ ਦਿੱਤਾ, ਹਾਂਜੀ, ਆ ਜਿਹੜਾ ਸੀਗਾ ਜਿਹੜਾ ਫੌਜਦਾਰੀ ਮੁਕੱਦਮਾ ਕਰਨ ਦਾ, ਇਹ ਵੀ ਬੜੀ ਚਲਾਕੀ ਨਾਲ, ਤੇ ਆਪਾਂ ਅਗਲੇ ਪ੍ਰੋਗਰਾਮ 'ਚ ਦੱਸਾਂਗੇ, ਠੀਕ ਹੈ, ਇਹ ਵੀ ਬੜੀ ਚਲਾਕੀ ਨਾਲ ਹੁਣ ਅੱਜ ਦੀ ਡੇਟ ਦੇ ਵਿੱਚ ਤੁਸੀਂ ਜਿਹੜਾ ਕਿਸਾਨ ਆ ਉਹ ਆਪਣੀ ਕਿਸੇ ਵੀ ਲੁੱਟ ਸੁੱਟ ਕਰਕੇ ਉਹਦਾ ਜਿਹੜਾ ਵਪਾਰੀ ਦੇ ਉੱਪਰ ਕੋਈ ਫੌਜਦਾਰੀ ਮੁਕੱਦਮਾ ਕਰਨ ਦੀ ਉਹਦੀ ਗੁੰਜਾਇਸ਼ ਇੰਨੀ ਘੱਟ ਕਰ ਦਿੱਤੀ ਆ ਕਿ ਜਿਹਦੇ ਵਿੱਚ ਉਹ ਨਾ ਹੋਣ ਦੇ ਬਰਾਬਰ ਹੋ ਜੀ। ਤੋ ਸਹੀ ਮੈਨਾਂ ਵਿੱਚ ਸਥਿਤੀ ਇਹ ਬਣ ਗਈ ਕਿ ਇਹ ਜਿਹੜਾ ਜਿਹੜਾ ਮਾਰਕੀਟ ਕਮੇਟੀ ਐਕਟ ਸੀਗਾ ਇਹ ਤੋਂ ਪਹਿਲਾਂ ਜਿਹੜੀ ਲੁੱਟ ਖਸੁੱਟ ਹੁੰਦੀ ਸੀ ਉਹਦੇ ਵਿੱਚ ਜਿਹੜਾ ਮਾੜਾ ਮੋਟਾ ਬਚਾਅ ਸੀਗਾ ਉਹਦਾ, ਹੁਣ ਦੇ ਜਿਹੜਾ ਨਵਾਂ ਕਾਨੂੰਨ ਬਣਿਆ ਇਹਦੇ ਅਧੀਨ ਸਾਰੇ ਦੇ ਸਾਰੇ ਬਚਾਅ ਜੀ, ਸਾਰੇ ਦੇ ਸਾਰੀ ਜਿਹੜੀ ਸੁਰੱਖਿਆ ਸੀਗੀ ਜੀ, ਜਿਹਦੇ ਅਧੀਨ ਜਿਹੜਾ ਕਿਸਾਨ ਸੀਗਾ ਵੱਖ ਵੱਖ ਉਪਰਾਲੇ ਕਰਕੇ ਜਿਹੜੀ ਵਪਾਰੀ ਦੀ ਲੁੱਟ ਖਸੁੱਟ ਤੋਂ ਬਚਦਾ ਸੀ ਉਹ ਸਾਰੇ ਦਾ ਸਾਰੇ ਬੇਰਹਿਮੀ ਦੇ ਨਾਲ ਸਾਰੀ ਸੁਰੱਖਿਆ ਬਾਹਰ ਕਰਤੀ ਗਈ ਆ, ਔਰ ਅੱਜ ਜਿਹੜਾ ਕਿਸਾਨ ਹੈਗਾ ਬਿਲਕੁਲ ਚੁਰਾਹੇ ਦੇ ਵਿੱਚ ਨੰਗਾ ਕਰਕੇ ਉਹਨੂੰ ਖੜਾ ਕਰ ਦਿੱਤਾ ਤਾਂ ਕਿ ਉਹ ਪੋਹ ਦੀ ਸਰਦੀ ਵਿੱਚ ਆਪਣੀਆਂ ਹੱਡੀਆਂ ਵੀ ਤੜਾਵੇ, ਗਰਮੀ ਦੇ ਵਿੱਚ ਜਿਹੜੀ ਮਈ ਜੂਨ ਦੀ ਗਰਮੀ ਦੇ ਵਿੱਚ ਆਪਣਾ ਸਰੀਰ ਵੀ ਪਘਲਾਵੇ, ਔਰ ਚਮਾਸਿਆਂ ਦੇ ਵਿੱਚ ਜਿਹੜਾ ਹੋਮ ਆ ਉਹ ਵੀ ਚੱਲੇ ਜੀ, ਔਰ ਬਿਲਕੁਲ ਕਿਸੇ ਵੀ ਪ੍ਰਕਾਰ ਦੀ ਅੱਜ ਦੀ ਡੇਟ ਦੇ ਵਿੱਚ ਅੱਜ ਦੇ ਦਿਨ ਵਿੱਚ ਜਿਹੜਾ ਕਿਸਾਨ ਨੂੰ ਵਪਾਰੀ ਦੀ ਲੁੱਟ ਖਸੁੱਟ ਤੋਂ ਬਚਣ ਲਈ ਉਹਦੇ ਸ਼ੋਸ਼ਣ ਤੋਂ ਬਚਣ ਲਈ ਬਿਲਕੁਲ ਟੋਟਲ ਕੋਈ ਸੁਰੱਖਿਆ ਨਹੀਂ, ਕੋਈ ਕਾਨੂੰਨੀ ਕੋਈ ਸੁਰੱਖਿਆ ਨਹੀਂ, ਔਰ ਇਹ ਤੋਂ ਉਲਟ ਜਿਹੜਾ ਵਪਾਰੀ ਆ ਉਹਨੂੰ ਹਰੇਕ ਤਰੀਕੇ ਦੀ ਜਿੰਨੀ ਕੋਈ ਸੋਚ ਸਕਦਾ ਉਹ ਉਹਨੂੰ ਖੋਲਿਆ, ਕੋਈ ਕਾਨੂੰਨ ਨਹੀਂ ਉਹਨੂੰ ਰੋਕਣ ਵਾਲਾ, ਸਗੋਂ ਕਾਨੂੰਨ ਉਹਨੂੰ ਉਹਦੀ ਲੁੱਟ ਨੂੰ ਫੈਸਿਲੀਟੇਟ ਕਰਦਾ, ਉਹਨੂੰ ਉਹਦੀ ਸਹੂਲਤ ਬਣਾਉਂਦਾ ਜੀ। ਜਿਹੜਾ ਜਿਹੜਾ ਕਾਨੂੰਨ ਆ ਏਦਾਂ ਦਾ ਬਣਿਆ ਜਿਹੜਾ ਉਹ ਰਸਤਾ ਖੋਲਦਾ ਜਿਹਦੇ ਵਿੱਚ ਉਹ ਖੁੱਲੇ ਤੌਰ ਤੇ ਬੇਸ਼ਰਮੀ ਨਾਲ ਬੇਦਰਦੀ ਨਾਲ ਔਰ
ਜਿਹੜਾ ਜਿਹਨੂੰ ਆਪਾਂ ਕਹਿੰਦੇ ਆ ਅੰਧਾ ਧੁੰਦ ਜੀ, ਉਹ ਕਿਸਾਨ ਦੀ ਜਿਹੜੀ ਹੈਗੀ ਆ ਉਹਦੀ ਲੁੱਟ-ਖਸੁੱਟ ਕਰ ਸਕਦਾ, ਔਰ ਉਹ ਤੋਂ ਬਚਣ ਲਈ ਕਿਸਾਨ ਕੋਲ ਕੋਈ ਰਸਤਾ ਨਹੀਂ। ਡਾਕਟਰ ਸਾਹਿਬ, ਇੱਕ ਬੜਾ ਅੱਜ ਕੱਲ੍ਹ ਬੋਲਬਾਲਾ ਇਸ ਗੱਲ ਦਾ ਹੈ ਕਿ ਇਹ ਨਾ ਕਾਨੂੰਨਾਂ ਸਦਕਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਹੈਗੀਆਂ ਆ ਇਹਨਾਂ ਦੇ ਉੱਤੇ ਵਪਾਰੀਆਂ ਦਾ ਕਬਜ਼ਾ ਹੋ ਜਾਏਗਾ, ਇਹਦੇ ਉੱਤੇ ਥੋੜੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਦੇਖੋ, ਜੇ ਆਪਾਂ ਸਿੱਧਾ ਕਹਿ ਲਈਏ ਕਿ ਵੀ ਵਪਾਰੀ ਜਿਹੜਾ ਹੈਗਾ ਉਹ ਕਿਸਾਨ ਦੀ ਜ਼ਮੀਨ ਦੱਬ ਜਾਊਗਾ ਜੀ, ਏਦਾਂ ਦੀ ਤਾਂ ਸਿੱਧੇ ਤੌਰ ਤੇ ਕੋਈ ਗੱਲ ਨਹੀਂ, ਠੀਕ ਹੈ ਜੀ। ਲੇਕਿਨ ਇਹਦਾ ਮਤਲਬ ਇਹ ਨਹੀਂ ਗਾ ਕਿ ਇਸ ਗੱਲ ਦੀ ਪੋਸੀਬਿਲਿਟੀ ਨਹੀਂ ਜੀ। ਹੁਣ ਕੁਦਰਤੀ ਤੌਰ ਤੇ ਕਿ ਜਿਸਲੇ ਕਿਸਾਨ ਨੇ ਫਸਲ ਬੀਜੀ ਆ ਜੀ, ਉਹ ਬੀਜਣ ਦੇ ਉੱਪਰ ਉਹਦਾ ਖਰਚਾ ਆਇਆ ਜੀ, ਬਹੁਤ ਖਰਚੇ ਆਉਂਦੇ ਆ ਜੀ। ਬੀਜ ਲੈ ਕੇ ਉਹਨੂੰ ਪਾਉਣੇ ਆ, ਦਵਾਈਆਂ ਲੈ ਕੇ ਪਾਉਣੀਆਂ, ਉਹਨੂੰ ਆਪਣੇ ਜਿਹੜੇ ਇੰਪਲੀਮੈਂਟਸ ਹੈਗੇ ਆ ਜੀ, ਕਿਸਾਨੀ ਦੇ ਟਰੈਕਟਰ ਆ, ਇੰਜਣ ਆ, ਤੇ ਜਿਹੜੇ ਸਪਰੇਆਂ ਵਾਲੇ ਪੰਪ ਆ, ਸਪਰੇਆਂ ਆ, ਦਵਾਈਆਂ ਆ, ਖਾਦਾਂ ਆ, ਕਈ ਕੁਛ ਆ, ਸਾਰਾ ਉਹਨੂੰ ਮੁੱਲ ਲੈ ਕੇ ਉਹ ਲਾਉਣਾ। ਹਾਂਜੀ, ਤੇ ਜਿਸਲੇ ਉਹਨੇ ਉਹ ਸਾਡੀ ਉਪਜ ਜਿਹੜੀ ਨਿਕਲੀ ਉਹਦੀ ਫਸਲ ਨਿਕਲੀ ਉਹ ਵੇਚ ਕੇ ਉਹਦਾ ਜੇ ਖਰਚਾ ਵੀ ਨਹੀਂ ਪੂਰਾ ਹੋਊਗਾ ਫਿਰ ਕੀ ਹੋਊਗਾ, ਉਹਨੂੰ ਘਾਟਾ ਪਊਗਾ। ਹਾਂਜੀ, ਤੇ ਘਾਟਾ ਪੈਂਦੇ ਪੈਂਦੇ ਫਿਰ ਏਦਾਂ ਦੀ ਇੱਕ ਸਥਿਤੀ ਆ ਜਾਊਗੀ ਕਿ ਉੱਧਰ ਹੁਣ ਜਿਹੜੀ ਹੁਣ ਅਗਲੀ ਫਸਲ ਵੇਚਣੀ ਆ ਉਹਦਾ ਜਿਹੜੀ ਪਿੱਛੋਂ ਬੱਚਤ ਹੋਈ ਆ ਉਹਦੇ ਵਿੱਚੋਂ ਇਨਵੈਸਟ ਕਰਨਾ ਉਹਨੇ, ਤੇ ਜੇ ਕਰਦੇ ਕਰਦੇ ਉਹਦੀ ਜਿਹੜੀ ਪੂੰਜੀ ਹੈਗੀ ਆ ਉਹ ਜ਼ੀਰੋ ਹੋ ਜਾਊਗੀ, ਫਿਰ ਕੀ ਕਰੂਗਾ ਜੀ, ਉਹਨੂੰ ਆਪਣੇ ਆਪ ਹੀ ਜਿਹੜੀ ਆ ਕਿਸਾਨੀ ਆਪਣੇ ਆਪ ਜਿਹੜਾ ਆਪਣਾ ਕਿੱਤਾ ਉਹ ਛੱਡਣਾ ਪਊਗਾ, ਕਿਉਂਕਿ ਖੇਤੀ ਕਰਨ ਲਈ ਪੈਸਾ ਚਾਹੀਦਾ ਜੀ। ਪੈਸੇ ਤੋਂ ਬਗੈਰ ਖੇਤੀ, ਅੱਜ ਕੱਲ੍ਹ ਦੀ ਖੇਤੀ ਏਦਾਂ ਦੀ ਹੈ ਪੈਸੇ ਤੋਂ ਬਗੈਰ ਇੱਕ ਸਟੈਪ ਨਹੀਂ ਚੱਲਿਆ ਜਾ ਸਕਦਾ। ਰੋਜ਼ ਦਾ ਰੋਜ਼ 50 ਤਰ੍ਹਾਂ ਦੇ ਖਰਚੇ ਹੁੰਦੇ ਆ ਜਿਹੜੇ ਜ਼ਿਮੀਂਦਾਰ ਆਪਣੀ ਫਸਲ ਨੂੰ ਬੀਜਣ ਲਈ ਤਾਂ ਉਹਨੂੰ ਬਚਾਉਣ ਲਈ ਤਾਂ ਉਹਨੂੰ ਜਿਹੜੀ ਹਾਰਵੈਸਟ ਕਰਨ ਲਈ ਤਾਂ ਉਹਨੂੰ ਮੰਡੀ ਤੱਕ ਲਿਜਾ ਕੇ ਕਰਦਾ ਜੇ ਉਹਦੇ ਕੋਲ ਉਹਦੀ ਜਿਹੜੀ ਪੂੰਜੀ ਜ਼ੀਰੋ ਹੋ ਜਾਊਗੀ, ਕਿਉਂਕਿ ਜਿਹੜੀ ਪੂੰਜੀ ਆ ਜੇ ਤਾਂ ਇਹਦੇ ਵਿੱਚ ਵੱਧਦੀ ਇਹਦੇ ਵਿੱਚ ਜਮ੍ਹਾਂ ਹੁੰਦੀ ਰਹੇ ਤਾਂ ਵੱਧਦੀ ਰਹਿੰਦੀ ਆ, ਘੱਟਦੀ ਆ ਤੇ ਫਿਰ ਘੱਟਦੀ ਘੱਟਦੀ ਆ, ਔਰ ਇੱਕ ਦਿਨ ਜਿਸ ਵੇਲੇ ਘਟਣੀ ਸ਼ੁਰੂ ਹੋ ਜਾਂਦੀ ਇੱਕ ਦਿਨ ਫਿਰ ਸਿਫਰ ਤੇ ਗੱਲ ਆ ਜਾਂਦੀ ਹੈ। ਜਿਹੜੀ ਬਹੁਤੀ ਫਾਇਦੇ ਵਾਲੀ ਨੀ ਗੀ, ਇਹ ਉਹ ਕੀਮਤ ਆ ਜਿਹੜੀ ਖੇਤ ਤੋਂ ਬਗੈਰ ਉਹ ਥੱਲੇ ਆਊਗਾ ਤੁਹਾਨੂੰ ਉਹਨੂੰ ਬਚਣਾ ਕੁਛ ਨਹੀਂ, ਉਹ ਵੀ ਨੀ ਮਿਲ ਰਹੀ ਉਹ ਤੋਂ, ਮਤਲਬ ਜੇ 1800 ਨੂੰ 700 ਮਿਲ ਰਹੀ ਹੈ ਤਾਂ ਮਤਲਬ ਕੀ ਆ ਕਿ ਉਹਨੂੰ 1100 ਰੁਪਇਆ ਪਰ ਕੁਇੰਟਲ ਘਾਟਾ ਪੈ ਰਿਹਾ, ਔਰ ਫਿਰ ਜੀ ਏਦਾਂ ਦਾ ਜਿਹੜਾ ਘਾਟਾ ਹੈਗਾ ਕਿਸਾਨ ਕਿੰਨਾ ਚਿਰ ਸਹੂਗਾ, ਉਹਦੇ ਕੋਲ ਤਾਂ ਕੋਈ ਸੋਰਸ ਨੀ ਗਾ, ਜਾਂ ਫਿਰ ਉਹ ਕਰਜ਼ਾ ਲਊਗਾ, ਕਰਜ਼ਾ ਲਊਗਾ ਤਾਂ ਫਿਰ ਵੀ ਉਹਦੀ ਜ਼ਮੀਨ ਗਈ, ਤੇ ਜਿਸਲੇ ਫਿਰ ਏਦਾਂ ਕਰਦੇ ਕਰਦੇ ਉਹ ਜ਼ਮੀਨ ਚੋਂ ਨਿਕਲਣਾ ਕੁਛ ਨਹੀਂ ਹਟ ਜਾਊਗਾ, ਫਿਰ ਕੀ ਉਹ ਆਪਣੀ ਖੇਤੀ ਬੰਦ ਕਰੂਗਾ, ਬੰਦ ਕਰਕੇ ਜਿਸਲੇ ਕੋਈ ਹੋਰ ਕੋਈ ਸੋਚਣ ਦਾ ਫਿਰ ਹੀ ਹੋਊਗਾ, ਪਹਿਲੀ ਗੱਲ ਹੋਊਗੀ ਵੀ ਉਹ ਕੋਈ ਵੇਚਣ ਨੂੰ ਫਿਰ ਜ਼ਮੀਨ ਆ ਫਿਰ ਵੇਚ ਦਊਗਾ, ਤੇ ਖਰੀਦਣੀ ਕਹਿੰਦੇ ਆ ਕਿਸਾਨ ਦਾ ਫਿਰ ਕੋਈ ਹੋਰ ਦੂਸਰਾ, ਉਹ ਤਾਂ ਸਾਰਿਆਂ ਨੂੰ ਆਪਣੇ ਆਪਣੇ ਲਾਲੇ ਪਏ ਹੋਣੇ, ਹੋਰ ਤਾਂ ਕਿਸੇ ਦੀ ਇੰਨੀ ਸਮਰੱਥਾ ਹੋਣੀ ਨੀ ਗੀ, ਫਿਰ ਇਹਨਾਂ ਨੂੰ ਵਪਾਰੀਆਂ ਨਹੀਂ ਖਰੀਦਣੀ। ਇਹ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਕਿਸਾਨ ਮਜਬੂਰ ਹੋ ਜਾਏਗਾ ਆਪਣੀ ਜ਼ਮੀਨ ਜਿਹੜੀ ਹੈ ਵਪਾਰੀਆਂ ਦੇ ਹੱਥ ਦੇਣ ਲਈ। ਬਿਲਕੁਲ ਬਿਲਕੁਲ। ਤੇ ਡਾਕਟਰ ਸਾਹਿਬ, ਇਹਦੇ ਵਿੱਚੋਂ ਇੱਕ ਗੱਲ ਸਾਨੂੰ ਹੋਰ ਸਮਝਾਓ ਕਿ ਕਿਸਾਨ ਤਾਂ ਖਤਮ ਹੋ ਜਾਏਗਾ ਇੱਦਾਂ ਹੋਣ ਨਾਲ, ਪਰ ਖੇਤੀ ਕਿੱਦਾਂ ਖਤਮ ਹੋਏਗੀ ਜਦ ਇਹ ਜ਼ਮੀਨ ਵਪਾਰੀ ਦੇ ਹੱਥ ਆਏਗੀ ਤੇ ਉਹ ਉਹਦੇ ਉੱਤੇ ਖੇਤੀ ਕਰੇਗਾ ਤੇ ਖੇਤੀ ਨੂੰ ਕਿੱਦਾਂ ਮਾਰ ਪਏਗੀ? ਦੇਖੋ, ਇੱਦਾਂ ਹੈ ਕਿ ਇਹ ਥੋੜ੍ਹੀ ਜਿਹੀ ਸਮਝਣ ਵਾਲੀ ਗੱਲ ਹੈ ਜੀ। ਜਿਹੜੀ ਖੇਤੀ ਆ ਨਾ, ਹਾਂਜੀ, ਇੱਕ ਸੰਕਲਪ ਆ ਜੀ, ਖੇਤੀ ਦੇ ਪਿੱਛੇ ਇੱਕ ਸੋਚ ਆ, ਹਾਂਜੀ, ਖੇਤੀ ਕਰਨ ਦਾ ਇੱਕ ਵੱਖਰਾ ਤਰੀਕਾ ਆ, ਹਾਂਜੀ, ਠੀਕ ਹੈ ਨਾ, ਔਰ ਉਹ ਸਾਰਾ ਕੁਛ ਰਲ ਕੇ ਖੇਤੀ ਇੱਕ ਮਹਿਜ਼ ਕੋਈ ਤੋਰੀ ਫੁਲਕਾ ਰੋਟੀ ਆਪਣਾ ਰਿਜ਼ਕ ਚਲਾਉਣ ਲਈ ਰੋਟੀ ਪਾਣੀ ਚਲਾਉਣ ਦਾ ਇੱਕ ਵਾਲਾ ਕਿੱਤਾ ਨਹੀਂ ਗਾ ਜੀ, ਇਹਦੇ ਵਿੱਚ ਬਹੁਤ ਕੁਛ ਸ਼ਾਮਲ ਆ ਜੀ। ਜਿਹੜਾ ਕਿਸਾਨ ਆ ਉਹ ਜਿਹੜੇ ਉਪਜ ਪੈਦਾ ਕਰਦਾ ਆ ਉਹ ਸਿਰਫ ਆਪਣੇ ਲਈ ਪੈਦਾ ਨਹੀਂ ਕਰਦਾ, ਹਾਂਜੀ, ਉਹ ਹਰੇਕ ਜੀਵ ਜਿਹੜਾ ਧਰਤੀ ਦੇ ਪਰਮਾਤਮਾ ਨੇ ਪੈਦਾ ਕੀਤਾ ਉਹਦੇ ਲਈ ਕਰਦਾ, ਅੰਨਦਾਤਾ, ਉਹ ਅੰਨਦਾਤਾ ਹੈ, ਅੰਨਦਾਤਾ ਸਿਰਫ ਇਨਸਾਨਾਂ ਦਾ ਨੀ ਗਾ, ਹਾਂਜੀ, ਉਹ ਜਿੰਨੇ ਜੀਵ ਹੈਗੇ ਆ ਸੰਸਾਰ ਦੇ ਉੱਪਰ, ਹਾਂਜੀ, ਜਿੰਨੇ ਉਹਦੇ ਸੰਪਰਕ ਵਿੱਚ ਆਉਂਦੇ ਆ ਉਹ ਸਾਰਿਆਂ ਲਈ ਉਹ ਪੈਦਾ ਕਰਦਾ, ਠੀਕ ਹੈ ਨਾ, ਔਰ ਇਸ ਕਰਕੇ ਮਤਲਬ ਏਦਾਂ ਦੇ ਨਹੀਂ ਹੁੰਦਾ ਕਿ ਜਦੋਂ ਕਿਸਾਨ ਨੂੰ ਜਿਹੜਾ ਜਿਹੜਾ ਵਪਾਰ ਆ ਉਹ 'ਚ ਤੁਹਾਨੂੰ ਫਾਇਦਾ ਹੋਊਗਾ ਤਾਂ ਤੁਸੀਂ ਕਰੋਗੇ, ਨਹੀਂ ਫਾਇਦਾ ਹੋਊਗਾ ਤਾਂ ਤੁਸੀਂ ਨਹੀਂ ਕਰੋਗੇ, ਛੱਡ ਕੇ ਦੂਜੇ ਵਪਾਰ 'ਚ ਜਾਓਗੇ। ਲੇਕਿਨ ਜਿਹੜੀ ਖੇਤੀ ਆ ਇਹ ਏਦਾਂ ਦਾ ਕਿੱਤਾ ਆ ਜਿਹਦੇ ਵਿੱਚ ਚਾਹੇ ਤੁਹਾਨੂੰ ਘਾਟਾ ਹੋਵੇ ਚਾਹੇ ਤੁਹਾਨੂੰ ਵਾਧਾ ਹੋਵੇ ਜੀ, ਤੇ ਤੁਸੀਂ ਉਹ ਕਰਨਾ ਹੀ ਕਰਨਾ ਜੀ, ਇਹਨੂੰ ਖੇਤੀ ਕਹਿੰਦੇ ਆ ਜੀ, ਪੈਦਾ ਕਰਨੇ ਨੂੰ ਖੇਤੀ ਨਹੀਂ ਕਹਿੰਦੇ ਜੀ, ਇਹ ਜਿਹੜੀ ਸੋਚ ਆ ਇਹ ਜਿਹੜਾ ਸੰਕਲਪ ਆ ਵੀ ਮੈਂ ਮੇਰਾ ਖੇਤੀ ਕਰਨਾ ਮਤਲਬ ਸਿਰਫ ਇਹ ਨਹੀਂ ਵੀ ਮੈਂ ਆਪਣੀ ਤਾਂ ਆਪਣੇ ਨਿਆਣਿਆਂ ਦੀ ਰੋਟੀ ਪਾਣੀ ਚਲਾਉਣੀ ਆ, ਇਹਦੇ ਪਿੱਛੇ ਇੱਕ ਸੋਚ ਆ ਕਿ ਮੈਂ ਆਪਣੀ ਜਿਹੜੀ ਪਰਮਾਤਮਾ ਨੇ ਲੁਕਾਈ ਪੈਦਾ ਕੀਤੀ ਆ ਮੈਂ ਉਹਦੇ ਮੂੰਹ 'ਚ ਤਾਂ ਉਹਦੇ ਢਿੱਡ ਵਿੱਚ ਦਾਣਾ ਪਾਉਣਾ ਜੀ, ਇਹ ਸੋਚ ਆ ਜਿਹਦਾ ਨਾਂ ਖੇਤੀ ਆ, ਸਿਰਫ ਪੈਦਾ ਫਸਲ ਬੀਜਣ ਨੂੰ ਤਾਂ ਵੱਢਣ ਨੂੰ ਤਾਂ ਵੇਚਣ ਨੂੰ ਖੇਤੀ ਨਹੀਂ ਕਹਿੰਦੇ, ਇਹ ਇੱਕ ਸੋਚ ਦਾ ਨਾਂ ਖੇਤੀ ਆ। ਦੂਸਰੀ ਗੱਲ ਕਿ ਇਹ ਜਿਹੜੀ ਖੇਤੀ ਹੈਗੀ ਆ ਇਹ ਜਿੱਦਾਂ ਵਪਾਰ ਹੁੰਦਾ ਕਿ ਕਮਰੇ 'ਚ ਬੈਠੇ ਆ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਆ ਜਿਹੜਾ ਗਰਮੀਆਂ 'ਚ ਠੰਡਾ ਤੇ ਸਰਦੀਆਂ 'ਚ ਗਰਮੀਆਂ, ਖੇਤੀ ਏਦਾਂ ਨਹੀਂ ਹੁੰਦੀ ਜੀ, ਖੇਤੀ
ਜਿਹੜੇ ਪੋਹ ਦੇ ਸਰਦੀਆਂ ਹੱਡ ਤੋੜਦੀ ਸਰਦੀ ਆ ਉਹਦੇ ਵਿੱਚ ਵੀ ਪਾਣੀ 'ਚ ਖੜਾ ਹੁੰਦਾ ਕਿਸਾਨ। ਹਾਂਜੀ ਜਿਹੜੀ ਜਿਹੜੀ ਮਈ ਜੂਨ ਦੀ ਗਰਮੀ ਹੁੰਦੀ ਹੈ ਜਦੋਂ ਫਸਲ ਕੱਟ ਹੁੰਦੀ ਆ ਉਦੋਂ ਵੀ ਜਿਹੜੇ 45-50 ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਹੁੰਦਾ ਉਸਲੇ ਬਾਹਰ ਖੇਤ 'ਚ ਹੁੰਦਾ ਉਹ ਅਤੇ ਜਿਹੜੇ ਚਮਾਸੇ ਆ ਜਿਹੜੇ ਜਦੋਂ ਜਦੋਂ ਬਰਸਾਤ ਹੁੰਦੀ ਆ ਜਿਹਦੇ ਵਿੱਚ ਇੰਨੀ ਹਿਊਮਿਡਿਟੀ ਹੁੰਦੀ ਆ ਕਿ ਨਾ ਗਰਮੀ 'ਚ ਨਾ ਸਰਦੀ ਦੇ ਵਿੱਚ ਔਰ ਉੱਦਾਂ ਦੇ ਵਿੱਚ ਜਿਹੜਾ ਬਹੁਤ ਜਾਨ ਵਾਲਾ ਬੰਦਾ ਉਹ ਹੀ ਬਾਹਰ ਚੱਲਦਾ ਉਹ ਵੀ ਉਹ ਚੱਲਦਾ ਆ ਉਹ ਸਾਰਾ ਉਹ ਇਸ ਕਰਕੇ ਨਹੀਂ ਚੱਲਦਾ ਕਿ ਸਿਰਫ ਆਪਣੀ ਰੋਟੀ ਚਲਾਉਣੀ ਆ ਉਹ ਇਸ ਕਰਕੇ ਚੱਲਦਾ ਕਿ ਜੇ ਮੈਂ ਸਰਦੀ ਤੋਂ ਡਰਦਾ ਅੰਦਰ ਵੜ ਗਿਆ ਤੇ ਜਿਹੜਾ ਫਿਰ ਜਿਸਲੇ ਕਿਸਾਨ ਦੀ ਜ਼ਮੀਨ ਵਪਾਰੀ ਕੋਲ ਚੱਲ ਜਾਊਗੀ ਨਾ ਉਹ ਫਿਰ ਇਹ ਸੋਚ ਦੀ ਖੇਤੀ ਨਹੀਂ ਕਰੂਗਾ ਇਸ ਸੰਕਲਪ ਦੀ ਖੇਤੀ ਨਹੀਂ ਕਰੂਗਾ ਇਸ ਮਿਹਨਤ ਵਾਲੀ ਖੇਤੀ ਨਹੀਂ ਕਰੂਗਾ ਉਹ ਉਹੀ ਖੇਤੀ ਕਰੂਗਾ ਕਿ ਜੇ ਤੁਹਾਨੂੰ ਫਾਇਦਾ ਹੁੰਦਾ ਤਾਂ ਕਰ ਲਓ ਜੇ ਨਹੀਂ ਹੁੰਦਾ ਤਾਂ ਉਹ ਜ਼ਮੀਨ ਵਿਹਲੀ ਪਈ ਰਹਿਣਾ ਖੇਤੀ ਵਪਾਰ ਬਣ ਜਾਏਗੀ ਕਿਤੇ ਖੇਤੀ ਦੀ ਜਗ੍ਹਾ ਖੇਤੀ ਆਪਣੇ ਆਪ ਚ ਇੱਕ ਵਿਸ਼ੇਸ਼ ਪ੍ਰਕਾਰ ਦਾ ਕਿੱਤਾ ਹੈ ਇਹ ਪਿੱਛੇ ਹੋਜੂਗਾ ਇਹਦਾ ਸਬਸਟੀਟਿਊਟ ਆ ਜਾਊਗਾ ਵਪਾਰ ਤੇ ਜਿਹੜਾ ਵਪਾਰ ਆ ਫਿਰ ਉਹ ਸਾਰੀਆਂ ਪੂਰਤੀਆਂ ਨਹੀਂ ਕਰ ਸਕੂਗਾ ਜਿਹੜੀ ਖੇਤੀ ਪੂਰਤੀ ਕਰਦੀ ਹੈ ਕਿਉਂਕਿ ਇੱਕ ਮੋਟੀ ਗੱਲ ਆ ਕਿ ਵਪਾਰੀ ਨੇ ਤਾਂ ਜੇ ਤਾਂ ਉਹਨੂੰ 4 ਪੈਸੇ ਮਿਲਦੇ ਹੋਏ ਤਾਂ ਉਹਨੂੰ ਫਸਲ ਬੀਜਣੀ ਹੈ ਜੇ ਨਹੀਂ ਬੀਜਣੀ ਚਾਹੇ ਕੋਈ ਭੁੱਖਾ ਮਰੇ ਚਾਹੇ ਕਿਸੇ ਦਾ ਕੋਈ ਮਰਜ਼ੀ ਹੋਵੇ ਉਹਨੂੰ ਇਸ ਗੱਲ ਦਾ ਮਤਲਬ ਨਹੀਂ ਕਹਿਣਾ ਕੋਈ ਗੱਲ ਵੀ ਆਹ ਫਸਲ ਨਾ ਬੀਜੋ ਅਗਲੀ ਬੀਜ ਲਓ ਮਤਲਬ ਕਮਰਸ਼ੀਅਲਾਈਜ਼ ਹੋ ਜਾਂਦਾ ਉਹਦੇ ਨਾਲ ਜਿਹੜੇ ਉਹ ਜਿਹੜਾ ਖੇਤੀ ਦਾ ਕਨਸੈਪਟ ਮਤਲਬ ਖੇਤੀ ਇੱਕ ਕਿੱਤੇ ਨੂੰ ਸਿਰਫ ਇੱਕ ਕਿੱਤੇ ਦਾ ਨਾਂ ਨਹੀਂ ਹਾਂਜੀ ਉਹ ਉਹਦੇ ਪਿੱਛੇ ਸੋਚ ਉਹਨੂੰ ਕਰਨ ਦੇ ਤਰੀਕੇ ਔਰ ਉਹਦੇ ਕਰਨ ਦੇ ਦੇਸ਼ ਤਿੰਨੇ ਰਲ ਕੇ ਖੇਤੀ ਬਣਦੇ ਆ ਜਿਸਲੇ ਬਾਹਰ ਹੋ ਜਾਊਗੀ ਤੇ ਫਿਰ ਸਿਰਫ ਵਪਾਰ ਰਹਿ ਜਾਊਗਾ ਤੇ ਵਪਾਰ ਤੋਂ ਉਹ ਕੁਛ ਪ੍ਰਾਪਤ ਨਹੀਂ ਹੋਊਗਾ ਜੋ ਕੁਛ ਖੇਤੀ ਤੋਂ ਪ੍ਰਾਪਤ ਹੁੰਦਾ ਸਿੱਧੀ ਗੱਲ ਇਹ ਹੈਗੀ ਕਿ ਇੰਨੇ ਲੋਕਾਂ ਨੂੰ ਜਿਹਨਾਂ ਨੂੰ ਢਿੱਡ ਲੱਗੇ ਆ ਇੰਨੇ ਲੋਕ ਜਿਹਨਾਂ ਜੀਆਂ ਨੂੰ ਜਿਹੜੇ ਮੂੰਹ ਲੱਗੇ ਆ ਉਹਨਾਂ 'ਚ ਫਿਰ ਜਾਣਾ ਕਿ ਨਹੀਂ ਜਾਣਾ ਇਹਦੀ ਕੋਈ ਨਿਸ਼ਚਿਤਤਾ ਨਹੀਂ ਰਹਿ ਜਾਊਗੀ ਇਹਦਾ ਕੋਈ ਯਕੀਨ ਨਹੀਂ ਰਹਿ ਜਾਊਗਾ ਸਾਰੇ ਦੇ ਸਾਰੇ ਵਪਾਰੀ ਦੇ ਜਿਹੜਾ ਰਹਿਮੋ ਕਰਮ ਦੇ ਜਿਹੜੇ ਜਿੰਨੇ ਵੀ ਖਾਣ ਵਾਲੇ ਹੈਗੇ ਆ ਉਹ ਰਹਿ ਜਾਣਗੇ ਜੇ ਉਹ ਚਾਹੂਗਾ ਤਾਂ ਉਹਨਾਂ ਦੇ ਢਿੱਡ 'ਚ ਦਾਣਾ ਜਾਊਗਾ ਜੇ ਉਹ ਚਾਹੂਗਾ ਵੀ ਨਹੀਂ ਕੋਈ ਗੱਲ ਨਹੀਂ ਮੈਨੂੰ ਕੋਈ ਫਾਇਦਾ ਨਹੀਂ ਹੁੰਦਾ ਇਸ ਕਰਕੇ ਨਹੀਂ ਵੇਚਣਾ ਤਾਂ ਫਿਰ ਉਹਨੂੰ ਆਪਣਾ ਦੇਖਣਾ ਪਊਗਾ ਵੀ ਮੈਂ ਆਪਣੀ ਜ਼ਿੰਦਗੀ ਜਿਹੜੀ ਹੁਣ ਕਿੱਦਾਂ ਬਤੀਤ ਕਰਨੀ ਹੈ ਜਦਕਿ ਅਦਰਵਾਈਜ਼ ਇਹ ਸਾਰੀ ਦੀ ਸਾਰੀ ਲੋਕਾਂ ਨੂੰ ਖਾਣਾ ਖਵਾਉਣ ਦੀ ਜੀਵਾਂ ਨੂੰ ਖਾਣਾ ਖਵਾਉਣ ਦੀ ਜ਼ਿੰਮੇਵਾਰੀ ਕਿਸਾਨ ਨੇ ਆਪਣੇ ਉੱਪਰ ਲਈ ਔਰ ਉਹਨਾਂ ਨਾਲ ਖੇਤੀ ਉਹ ਖਤਮ ਹੋ ਜਾਊਗੀ ਕਿਉਂਕਿ ਵਪਾਰੀ ਉੱਦਾਂ ਦੀ ਖੇਤੀ ਨਹੀਂ ਕਰੂ ਜੀ ਡਾਕਟਰ ਸਾਹਿਬ ਨੇ ਬਹੁਤ ਹੀ ਵਧੀਆ ਸਮਝਾਇਆ ਕਿ ਜੇ ਕਿਸਾਨਾਂ ਦੇ ਹੱਥੋਂ ਖੇਤੀ ਨਿਕਲ ਜਾਏਗੀ ਤੇ ਫਿਰ ਉਹ ਅੰਨਦਾਤਾ ਦੇ ਹੱਥ ਵਿੱਚ ਨਹੀਂ ਹੋਏਗੀ ਇੱਕ ਵਪਾਰੀ ਦੇ ਹੱਥ ਵਿੱਚ ਹੋਏਗੀ ਔਰ ਵਪਾਰੀਆਂ ਦੇ ਹੱਥ ਦੇ ਵਿੱਚ ਜਦੋਂ ਕਿੱਤੇ ਆਉਂਦੇ ਨੇ ਅਸੀਂ ਆਪਣੇ ਸਮਾਜ ਵਿੱਚ ਪਹਿਲਾਂ ਹੀ ਦੇਖਦੇ ਹਾਂ ਸਾਡੀ ਐਜੂਕੇਸ਼ਨ ਦਾ ਕੀ ਹਾਲ ਹੋਇਆ ਸਾਡੀ ਹੈਲਥ ਸਰਵਿਸਿਜ਼ ਦਾ ਕੀ ਹਾਲ ਹੋਇਆ ਅਤੇ ਗੱਲ ਉੱਧਰ ਨੂੰ ਵੱਧਦੀ ਪ੍ਰਤੀਤ ਹੁੰਦੀ ਹੈ ਅਤੇ ਬਾਕੀ ਅੱਜ ਦੇ ਵਿਚਾਰ ਵਿਮਰਸ਼ ਤੋਂ ਬਾਅਦ ਅਸੀਂ ਇਸ ਸਿੱਟੇ 'ਤੇ ਆਸਾਨੀ ਨਾਲ ਪਹੁੰਚ ਸਕਦੇ ਹਾਂ ਕਿ ਇਹ ਤਿੰਨੋਂ ਕਾਨੂੰਨ ਲਾਗੂ ਹੋਣ ਤੋਂ ਬਾਅਦ ਜਿਹੜੀ ਸਥਿਤੀ ਹੈ ਉਹ ਬੈਕ ਟੂ ਸਕੁਆਇਰ ਵਨ ਹੋ ਜਾਏਗੀ ਜਿੱਥੋਂ ਅਸੀਂ ਤੁਰੇ ਸੀ ਡਾਕਟਰ ਸਾਹਿਬ ਦੇ ਸ਼ਬਦਾਂ ਦੇ ਵਿੱਚ ਜਿੱਥੋਂ ਅਸੀਂ ਤੁਰੇ ਸੀ ਉਹ ਤੋਂ ਵੀ ਅਸੀਂ ਪਿੱਛੇ ਚਲੇ ਜਾਵਾਂਗੇ ਕਿਉਂਕਿ ਜਿਹੜਾ ਕਿਸਾਨ ਦੀ ਦੁਰਗਤ ਹੁੰਦੀ ਸੀ ਵਪਾਰੀ ਦੇ ਹੱਥੋਂ ਉਹਨਾਂ ਨੂੰ ਰੋਕਣ ਦੇ ਲਈ ਜੋ ਕਾਨੂੰਨ ਬਣਾਏ ਗਏ ਸੀ ਇਹ ਤਿੰਨਾਂ ਕਾਨੂੰਨਾਂ ਨੇ ਉਹਨਾਂ ਕਾਨੂੰਨਾਂ ਨੂੰ ਇੱਕ ਪਾਸੇ ਕਰ ਦਿੱਤਾ ਹੈ ਅਤੇ ਵਪਾਰੀ ਦੇ ਲਈ ਲੁੱਟ ਖਸੁੱਟ ਦੇ ਰਾਹ ਖੋਲ੍ਹ ਦਿੱਤੇ ਹਨ ਅੱਜ ਦੀ ਸਾਡੀ ਇਹ ਵੀਡੀਓ ਜਿਹੜੀ ਸੀ ਇਹ ਸੀਮਤ ਸੀ ਇਹਨਾਂ ਤਿੰਨਾਂ ਕਾਨੂੰਨਾਂ ਦੇ ਪਿਛੋਕੜ ਦੇ ਬਾਰੇ ਅਤੇ ਉਹਨਾਂ ਦੇ ਸਰਵੇਖਣ ਬਾਰੇ ਅਗਲੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜਿਹੜਾ ਫਾਰਮਰਸ ਐਗਰੀਮੈਂਟ ਐਕਟ 2020 ਹੈ ਉਹਦੇ ਉੱਤੇ ਇਸ ਦੇ ਨਾਲ ਅਸੀਂ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ ਧੰਨਵਾਦ